दसां पातशाहियां दी आत्मक जोत शब्द गुर पीरा सतगुरु धन धन श्री गुरु ग्रंथ साहिब जीयां दी निघी गोद विच जुड़ बैठ करके आप जी शाम दे सोने दीवाना दा आनंद प्राप्त कर रहे हो। अवसर मिले है उस परमात्मा दे गुणां नूं गाउण दा कल शाम दे दीवाना विच आप जीआं ने सरवण कीता सी बाल गोविंद राय जी अपने बचपन के साथियों नूं नाल लेके एक बजुर्ग माता के घर आउंदे ने। हुण बचपन दीआं शरारतां दे नाल उस बजुर्ग माता नूं सताउंदे ने, चरखा कत्तण नहीं दिंदे। एक दिन खिझ करके इस माता ने माता गुजर कौर जीआं कोल जाके गोविंद राय जी की शिकायत की, पर माता गुजर कौर जी ने साहबजादा जी नूं आम व्यक्ति ते बच्चा कदे नहीं जाणिया। इस करके सुन के भी अणसुणिया कीता, उल्टा उस बजुर्ग माता नूं समझाया है। उस दिन तो बाद गोविंद राय जी बुढ़ी माता नूं ब्रह्म दा ज्ञान दे के आ गए, मुड़ के उस घर ना गए। कल दे प्रकरणा विच आप जीआं ने इन्हां प्रसंगां नूं विस्थार सहित सुनिया सी। आओ पटने दी पावन धरती ते दशमेश पिता किवें बाल लीला करदे ने, की चोज वरतांदे ने। कुछ क समां मन चित बिरतियां नूं एकाग्र चित बनाईए, रसना करो पवित्र गज बज के जपो जी सतनाम श्री वाहे गुरु साहिब जी, सतनाम श्री वाहे गुरु साहिब जी। दोहरा खान पान कर सतगुरु, सुट पर अंक पर सैन, सुख सो सकल बिताए कै उठे मिटी जब रहना। चोजी प्रीतम बाल गोविंद जी, आज दी शाम माता जी ने कोलों भोजन छाके पलंगे ते आराम फरमा रहे, बड़ा सुवख ते सुगम ने। सवेर दा वेला होया, पहर रात रहन दा समय, गुरु कीआं सिख संगतां जागदियां ते बाल गोविंद राय भी जागे। उठण तो पहला माता जी नूं उसे वेले आखदे ने, माता जी इशनान करना है। जिवें सतगुरां ने संपूर्ण सरूपां दे विच मर्यादा नूं निभाया, बचपन दे विच पातशाह दी उसे निवास उसे ही मर्यादा नूं लै के चलदे। अज गोविंद राय उठे, अमृत वेले जागना होया, इशनान करके सोने वस्त्र पा लए। सवैया सोच स्नान जथावत कीनस, बालक स्वशाहुन के पुन आए। जिस वेले गोविंद राय जी तैयार पर तैयार हुए, इन्ने नूं मित्र साथी सवेरे ही पहुंच गए। दिन चढ़े जा रात होवे, बच्चियां नूं इन्हां चीजां नाल कोई फर्क नहीं पैंदा हुंदा। उन्हां दी जिंदगी मस्ती नाल भरी हुंदी है, मौजां ओह माणदे ने। ना सवेर दा फिक्र, ना दुपहर दा फिक्र, ना रात दी चिंता। शाहूकारां दे बच्चे जिन्ने शाहूकार वसदे सी वड्डे वड्डे सेठ, उन्हां दे बच्चे भी सवक्ते तैयार हो जांदे ने साजरे। उन्हां नूं पता है गोविंद राय अमृत वेले जागदे ने। जे साडा साथी अमृत वेले जागदा ते असीं चोले टुटीए, क्योंकि संग दा असर हुंदा ना।
ਹੁਣ ਉਹ ਬੱਚੇ ਵੀ ਸ਼ਾਹੂਕਾਰਾਂ ਦੇ ਨਹਾ ਧੋ ਕੇ ਤਿਆਰ ਹੋ ਕੇ ਸੋਹਣੇ ਸੋਹਣੇ ਕੱਪੜੇ ਪਾ ਕੇ ਗੋਬਿੰਦ ਰਾਏ ਜੀ ਦੇ ਪਾਸ ਆਉਂਦੇ ਨੇ। ਕਹਿ ਮਨ ਭਾਵਤ ਭੋਜਨ ਕੋ ਮਿਲ ਆਪਸ ਮੈਂ ਸ਼ੁਭ ਖੇਲ ਮਚਾਏ। ਸਭ ਨੇ ਮਾਤਾ ਗੁਜਰ ਕੌਰ ਜੀਆਂ ਦੇ ਕੋਲ ਬੈਠ ਕੇ ਭੋਜਨ ਕੀਤਾ, ਚੂੜੀ ਖਾਧੀ, ਕਿਉਂਕਿ ਬੱਚਿਆਂ ਨੂੰ ਸਾਰੇ ਘਰ ਬਰਾਬਰ ਹੁੰਦੇ, ਕਿਤੇ ਵੀ ਕੋਈ ਕੁਝ ਵੀ ਗਵਾ ਦੇ ਉਹ ਕਦੇ ਨਾ ਦੁੱਕਰ ਨਹੀਂ ਕਰਦੇ, ਉਹ ਸਮਝਦੇ ਨੇ ਇਹ ਵੀ ਆਪਣਾ ਹੀ ਹੈ। ਗੋਬਿੰਦ ਰਾਏ ਜੀ ਦੀ ਮਾਤਾ ਮਾਤਾ ਗੁਜਰ ਕੌਰ ਜੀਆਂ ਦੇ ਕੋਲ ਬੈਠ ਕੇ ਸਾਰੇ ਬੱਚੇ ਦੁੱਧ ਨਾਲ ਚੂੜੀ ਖਾ ਕੇ ਹੁਣ ਇਸ਼ਾਰਾ ਕਰਦੇ ਨੇ ਖੇਡਣ ਚੱਲੀਏ। ਜਦੋਂ ਤੱਕ ਬੱਚੇ ਦਾ ਪੇਟ ਭਰਿਆ ਉਦੋਂ ਤੱਕ ਉਹਨੂੰ ਘਰ ਯਾਦ ਨਹੀਂ ਆਉਂਦਾ, ਨਾ ਮਾਂ ਯਾਦ ਹੈ। ਜਦੋਂ ਪੇਟ ਖਾਲੀ ਹੋਇਆ, ਭੁੱਖ ਲੱਗੀ, ਉਹ ਸਭ ਤੋਂ ਪਹਿਲਾਂ ਵੇਖਦਾ ਮੇਰੀ ਮਾਂ ਕਿੱਥੇ ਹੈ, ਦੁੱਧ ਉਸੇ ਨੇ ਬਲਾਉਣਾ, ਖਾਣਾ ਉਸੇ ਨੇ ਦੇਣਾ। ਹੁਣ ਬੱਚੇ ਤਿਆਰ ਹੋਏ ਨੇ, ਗੋਬਿੰਦ ਰਾਏ ਜੀ ਨੂੰ ਆਖਣ ਲੱਗੇ ਚਲੋ ਖੇਡਣ ਚੱਲੀਏ। ਮਾਤਾ ਜੀ ਨੂੰ ਇਸ਼ਾਰਾ ਕਰ ਦਿੱਤਾ, ਮਾਤਾ ਜੀ ਖੇਡਣ ਚੱਲੇ ਆ, ਸਾਨੂੰ ਲੈਣ ਨਾ ਆਇਓ ਛੇਤੀ। ਬਸ ਆਹੀ ਗੱਲ ਕਹਿਣੀ ਜ਼ਰੂਰੀ ਹੁੰਦੀ ਵੀ ਛੇਤੀ ਲੈਣ ਨਾ ਆਇਓ। ਮਾਤਾ ਜੀ ਕਹਿੰਦੇ ਪੁੱਤ ਧਿਆਨ ਰੱਖਿਓ। ਬਸ ਇੰਨੇ ਬਚਨ ਸੁਣਨ ਦੀ ਦੇਰ ਸੀ, ਸਾਰੇ ਇਕਦਮ ਦੌੜ ਪਏ। ਏਕ ਹੁਤੋ ਸਿਸ ਬਾਕ ਕਹਿਓ ਤਿਸ ਸ਼੍ਰੀ ਗੁਰ ਜੀ ਸਲੀਦਾ ਸਮਦਾਏ। ਹੁਣ ਜਦੋਂ ਖੇਡ ਰਹੇ ਨੇ, ਵਸਤਰ ਸੋਹਣੇ ਪਾਏ ਨੇ, ਨਹਾਤੇ ਧੋਤੇ ਸਾਰੇ ਨੇ, ਮਿੰਟ ਪੰਜਾਂ ਦੇ ਵਿੱਚ ਹੋਲੀਏ ਵਿਗੜ ਗਏ। ਆਖੋ ਸਤਨਾਮ, ਪੰਜ ਹੀ ਲੱਗੇ ਮਿੰਟ, ਮਿੱਟੀ ਘੱਟੇ ਤੇ ਖੇਡਦੇ ਖੇਡਦੇ ਮਿੱਟੀ ਵਰਗਾ ਰੂਪ ਬਣਾ ਲਿਆ, ਜਿਵੇਂ ਪਾਊਡਰ ਪਿਆ ਹੁੰਦਾ ਰੇਤੇ ਨਮੂ ਭਰ ਲਏ। ਥੋੜੀ ਦੇਰ ਬਾਅਦ ਇੱਕ ਸ਼ਾਹੂਕਾਰ ਦਾ ਬੱਚਾ ਬੋਲਿਆ, ਕਹਿੰਦਾ ਗੋਬਿੰਦ ਰਾਏ ਜੀ, ਮਾਤਾ ਜੀ ਨੂੰ ਪੁੱਛ ਲਓ ਆਪਾਂ ਗੰਗਾ ਦੇ ਕਿਨਾਰੇ ਚੱਲੀਏ, ਹੈ ਛੋਟੇ ਛੋਟੇ 6-7 ਸਾਲ ਦੀ ਉਮਰ ਹੈ, ਗੱਲਾਂ ਕਿੰਨੀਆਂ ਵੱਡੀਆਂ ਕਰਦੇ ਨੇ। ਗੋਬਿੰਦ ਰਾਏ ਕਹਿੰਦੇ ਆਪਾਂ ਉੱਥੇ ਕੀ ਕਰਨਾ, ਪਾਣੀ ਬੜਾ ਡੂੰਘਾ, ਆਪਾਂ ਨੂੰ ਡੋਬ ਦੇਗਾ। ਪਰ ਉਹ ਸ਼ਾਹੂਕਾਰ ਦਾ ਬੱਚਾ ਕਹਿੰਦਾ ਇੱਕ ਵਾਰ ਪੁੱਛ ਤੇ ਲਈਏ, ਆਪਾਂ ਖੇਡਣ ਚੱਲਾਂਗੇ। ਆਪਣੇ ਧਾਮ ਕੀ ਕੇਨ ਤੁਰੀ ਅਭਿਲਾਖ ਜਥਾ ਵਿਚਰੈ ਸਭ ਥਾਏ। ਇਹ ਸ਼ਾਹੂਕਾਰ ਦਾ ਛੋਟਾ ਜਿਹਾ ਲਾਡਲਾ ਬੱਚਾ ਆਖਣ ਲੱਗਿਆ, ਗੋਬਿੰਦ ਰਾਏ ਜੀ, ਇੱਕ ਦਿਨ ਆਪਾਂ ਮਾਮਾ ਜੀ ਦੇ ਨਾਲ ਗਏ ਸੀ, ਆਪਾਂ ਬੇੜੀ ਚ ਘੁੰਮ ਕੇ ਆਏ ਸੀ। ਘਰ ਦੀਆਂ ਬਣਾਈਆਂ ਕਿਸ਼ਤੀਆਂ ਨੂੰ ਬੇੜੀ ਕਿਹਾ ਜਾਂਦਾ, ਜੋ ਬੰਦਾ ਆਪ ਤਿਆਰ ਕਰੇ ਕੁਦਰਤੀ ਸੋਮਿਆਂ। ਕਹਿੰਦੇ ਮੇਰੇ ਪਿਤਾ ਜੀ ਨੇ ਏਦਾਂ ਦੀ ਇੱਕ ਬੇੜੀ ਬਣਾ ਦਿੱਤੀ, ਉਹ ਬਣਾਈ ਆਪਣੇ ਵਾਸਤੇ। ਮੈਂ ਬਾਪੂ ਜੀ ਨੂੰ ਆਖਦੇ ਹਾਂਗਾ ਬੇੜੀ ਛੱਡ ਆਉਣਗੇ, ਆਪਾਂ ਘੁੰਮਣ ਚੱਲਾਂਗੇ। ਲਓ ਜੀ, ਛੋਟੇ ਛੋਟੇ ਇੰਜੀਨੀਅਰ ਬਣੇ ਹੋਏ ਨੇ, ਬੇੜੀ ਬਣਾ ਲਈ। ਕੱਲ ਤੱਕ ਮਲਾਹ ਦੀ ਬੇੜੀ ਸੀ, ਘੁੰਮਣ ਜਾਂਦੇ ਸੀ, ਹੁਣ ਸਿਸਟਮ ਆਪਣਾ ਹੀ ਲਾ ਲਿਆ। ਸਤਨਾਮ, ਵੀ ਆਪਾਂ ਆਪਣੀ ਬੇੜੀ ਚ ਘੁੰਮਣਾ। ਗੋਬਿੰਦ ਰਾਏ ਜੀ ਸੁਣ ਕੇ ਬੜੇ ਹੈਰਾਨ ਹੋਏ, ਕਹਿੰਦੇ ਸੱਚੀ ਬਣਾਈ ਬੇੜੀ? ਕਹਿੰਦੇ ਜੀ ਮੇਰੇ ਪਿਤਾ ਜੀ ਨੇ ਬਣਵਾ ਕੇ ਦਿੱਤੀ, ਆਪ ਤਿਆਰ ਕੀਤੀ ਹੈ, ਉਹ ਆਪਣੇ ਖੇਡਣ ਵਾਸਤੇ ਹੈ। ਮਾਤਾ ਜੀ ਨੂੰ ਪੁੱਛ ਲਓ, ਮਾਮਾ ਜੀ ਨੂੰ ਨਾਲ ਲੈ ਚੱਲੋ, ਬੇੜੀ ਲੈ ਕੇ ਚੱਲਾਂਗੇ। ਗੋਬਿੰਦ ਬੀਜ ਹੈ ਕੈ ਸੋ ਬਣਿਓ ਪਦ ਪੰਕਜ ਆਪਨ ਦੇਹੋ ਛੁਹਾਏ। ਹੁਣ ਮੇਰੇ ਪਿਤਾ ਜੀ ਇੱਕੋ ਗੱਲ ਕਹਿੰਦੇ ਨੇ, ਪੁੱਤ ਜੇ ਬੇੜੀ ਵਿੱਚ ਜਾਣਾ, ਪਹਿਲਾ ਚਰਨ ਪਵਾ ਲਈ ਗੋਬਿੰਦ ਰਾਏ ਜੀ ਦੇ। ਜਦੋਂ ਤੇਰੀ ਬੇੜੀ ਵਿੱਚ ਉਹ ਬੈਠ ਜਾਣਗੇ, ਤੇਰੀ ਬੇੜੀ ਪਾਰ ਹੋ ਜਾਣੀ। ਗੁਰੂ ਸਾਹਿਬ ਜੀ ਦਾ ਸੰਗ ਕਰਨ ਭਵ ਸਾਗਰ ਤੋਂ ਤੇ ਬੇੜੀ ਉਹਦੀ ਪਾਰ ਹੋ ਜਾਂਦੀ। ਕਿਸੇ ਨਾਸਤਕ ਬੰਦੇ ਦਾ ਸੰਗ ਕਰੀਏ ਤੇ ਲੋਕੀ ਕਹਿੰਦੇ ਬੇੜੀ ਗਰਕ ਹੋ ਜਾਂਦੀ, ਸ਼ਬਦ ਆ ਨਾ ਬੇੜਾ ਗਰਕ। ਪਰ ਕਿਸੇ ਆਸਤਕ ਰੱਬ ਦੇ ਪਿਆਰੇ ਦਾ ਸੰਗ ਕਰੀਏ ਤੇ ਬੇੜਾ ਤਰ ਜਾਂਦਾ। ਸਤਨਾਮ, ਇੱਕ ਤਾਰ ਦਾ ਇੱਕ ਡੋਬ ਦਾ ਫਰਕ ਤੇ ਇੰਨਾ ਹੀ ਆਉਂਦਾ। ਹੁਣ ਕੱਲੀ ਕਿਸ਼ਤੀ ਤੈਰ ਨਹੀਂ ਸਕਦੀ, ਕਿਸ਼ਤੀ ਨੂੰ ਚਲਾਉਣ ਵਾਲਾ ਮਲਾਹ ਚੰਗਾ ਹੋਣਾ ਚਾਹੀਦਾ। ਇਹ ਜ਼ਿੰਦਗੀ ਕੱਲੀ ਭਵ ਸਾਗਰ ਤੋਂ ਪਾਰ ਨਹੀਂ ਹੋ ਸਕਦੀ। ਇਸ ਜ਼ਿੰਦਗੀ ਨੂੰ ਚਲਾਉਣ ਵਾਲਾ, ਮਿਹਨਤ ਕਰਨ ਵਾਲਾ ਗੁਰੂ ਸਮਰੱਥ ਹੋਣਾ ਚਾਹੀਦਾ। ਜੇ ਗੁਰੂ ਪੂਰਾ ਤੇ ਸਰੀਰ ਵੀ ਪਾਕ ਪਵਿੱਤਰ ਹੋ ਜਾਏਗਾ, ਮਨ ਵੀ ਪਵਿੱਤਰ ਹੋਏਗਾ, ਰੂਹ ਵੀ ਪਵਿੱਤਰ, ਤੇ ਭਵ ਸਾਗਰ ਤੋਂ ਪਾਰ ਹੋਣਾ ਸੰਭਵ ਹੈ। ਹੁਣ ਸ਼ਾਹੂਕਾਰ ਦਾ ਬੱਚਾ ਬੜੀ ਸੋਹਣੀ ਗੱਲ ਕਰਦਾ, ਮੇਰੇ ਪਿਤਾ ਜੀ ਕਹਿੰਦੇ ਪਹਿਲਾਂ ਗੋਬਿੰਦ ਰਾਏ ਨੂੰ ਬਿਠਾਇਓ। ਜਦ ਕਿ ਬੱਚਿਆਂ ਵਿੱਚ ਹਉਮੈ ਹੁੰਦੀ ਹੈ, ਈਗੋ ਹੁੰਦੀ ਹੈ, ਕੋਈ ਚੀਜ਼ ਦੇ ਦਿਓ, ਲੱਖ ਜੋਰ ਲਾ ਲਓ, ਆਪਣੀ ਚੀਜ਼ ਦੂਜੇ ਨੂੰ ਨਹੀਂ ਦੇਣਗੇ, ਇਹ ਹੁੰਦੇ ਸੰਸਾਰੀ ਬੱਚੇ। ਪਰ ਜਿਹੜੇ ਭਗਤੀ ਵਾਲੇ ਹੋਣਗੇ, ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੀ ਮੇਰ ਤੇਰ ਕੋਈ ਨਹੀਂ ਹੁੰਦੀ। ਵੇਖੋ ਹੈਰਾਨੀ ਦੀ ਗੱਲ, ਇਸ ਉਮਰ ਦੇ ਬੱਚੇ ਦੂਜੀ ਚੀਜ਼ ਨੂੰ ਅਪਣਾ ਕੇ ਆਪਣੀ ਕਹਿ ਸਕਦੇ ਨੇ। ਆਪਣੀ ਚੀਜ਼ ਬੱਚਾ ਹਰ ਕਿਸੇ ਦੂਜੇ ਬੱਚੇ ਨੂੰ ਨਹੀਂ ਦਿੰਦਾ, ਨਫ਼ਰਤ ਕਰਦਾ, ਜੈਲਸ ਕਰਦਾ,
ਪੱਕੂ ਬੱਚਾ ਬੜੇ ਪਿਆਰ ਨਾਲ ਕਹਿੰਦਾ ਗੋਬਿੰਦ ਰਾਏ ਜੀ ਜੇ ਬੇੜੀ ਪਸੰਦ ਆ ਗਈ ਭਾਵੇਂ ਤੁਸੀਂ ਰੱਖ ਲਿਆ ਆਪਣੀ ਸਾਂਝੀ ਹੈ ਖੇਲ ਕਰੈ ਜਲ ਬੀਚ ਫਿਰੈ ਨਵਕਾ ਸੋ ਤਰੈ ਬਹੁ ਦੂਰ ਭਜਾਏ ਥੋੜੀ ਦੇਰ ਤੱਕ ਆਪਾਂ ਬੇੜੀ ਵਿੱਚ ਘੁੰਮਾਂਗੇ ਸੈਰ ਕਰਾਂਗੇ ਫਿਰ ਪਾਣੀ ਚ ਨਹਾਵਾਂਗੇ ਉਛਲਾਂਗੇ ਗੱਲ ਗੋਬਿੰਦ ਰਾਏ ਜੀ ਨੂੰ ਫਿੱਟ ਆ ਗਈ ਆਖੋ ਸਤਨਾਮ ਸੱਜਣਾ ਮੈਂ ਵੀ ਬੜੇ ਦਿਨਾਂ ਤੋਂ ਚਾਹੁੰਦਾ ਆਪਾਂ ਖੇਡਣ ਛੱਡੀਏ ਕੋਈ ਲੈ ਕੇ ਨਹੀਂ ਜਾਂਦਾ ਆਓ ਪਹਿਲਾਂ ਮਾਤਾ ਜੀ ਨੂੰ ਪੁੱਛਦੇ ਆ ਜੇ ਮਾਤਾ ਜੀ ਨੇ ਪਰਮਿਸ਼ਨ ਦੇਤੀ ਕਿਸੇ ਦੀ ਕੀ ਜ਼ਰੂਰਤ ਆ ਕੋਈ ਰੋਕਦੇ ਜੇ ਮਾਤਾ ਗੁਜਰ ਕੌਰ ਜੀਆਂ ਨੇ ਕਹਿ ਦਿੱਤਾ ਜਾਓ ਫਿਰ ਤੇ ਮਾਮਾ ਦੀ ਲੱਖ ਅੜਿੱਕੇ ਲਾਈ ਜਾਣ ਉਹਨਾਂ ਨੂੰ ਹੀ ਨਾਲ ਜਾਣਾ ਪੈਣਾ ਉਹੀ ਜਾਣਗੇ ਜਿਹੜੇ ਰੁਕਾਂ ਲਾਉਂਦੇ ਨੇ ਕਿਉਂਕਿ ਮਾਮਾ ਕਿਰਪਾਲ ਚੰਦ ਬੜਾ ਧਿਆਨ ਰੱਖਦੇ ਸੀ ਕਿਤੇ ਬੱਚੇ ਇੱਧਰ ਉੱਧਰ ਨਾ ਚਲੇ ਜਾਣ ਤੇ ਗੋਬਿੰਦ ਰਾਏ ਦੀ ਮਾਮਾ ਦੀ ਤੋਂ ਕਦੇ ਕਦੇ ਅੱਖ ਬਚਾਉਂਦੇ ਸੀ ਅੱਜ ਉਸ ਬੱਚੇ ਦੀ ਗੱਲ ਨੂੰ ਮੰਨ ਕੇ ਮਹਿਲਾਂ ਚ ਆ ਗਈ ਮਾਤਾ ਗੁਜਰ ਕੌਰ ਜੀ ਦੇ ਆ ਕੇ ਚਰਨਾਂ ਤੇ ਮੱਥਾ ਟੇਕਿਆ ਹਿਸਾਬ ਮਾਤਾ ਨੇ ਵੀ ਲਾ ਲਿਆ ਵੀ ਜਿਹੜਾ ਮੱਥਾ ਟੇਕਦੇ ਨੇ ਕੰਮ ਜ਼ਰੂਰ ਖਰਾਬ ਆਖੋ ਸਤਨਾਮ ਜਿਹੜੇ ਕਿ ਨੇੜੇ ਹੋ ਬਹਿੰਦੇ ਨੇ ਕੰਮ ਕਹਿਣਗੇ ਕੋਈ ਇਹਨਾਂ ਨੂੰ ਲੋੜ ਹੋਣੀ ਹੈ ਯੋ ਸੁਣ ਕੈ ਸਭ ਬਾਲ ਬਨੈ ਗੁਰੂ ਜੀ ਚੱਲੀਏ ਇਹ ਨੀਕ ਬਤਾਏ ਹੁਣ ਗੁਰੂ ਗੋਬਿੰਦ ਰਾਏ ਜੀ ਜਿਹਨਾਂ ਦਾ ਸਤਿਕਾਰ ਬੋਧਕ ਸ਼ਬਦ ਹੈ ਗੁਰੂ ਹੁਣ ਬੱਚੇ ਵੀ ਗੁਰੂ ਕਹਿ ਕੇ ਮਨਾਉਂਦੇ ਨੇ ਕਿਉਂਕਿ ਗੁਰੂ ਸਪੁੱਤਰ ਇਸ ਕਰਕੇ ਸਤਿਕਾਰ ਕਰਦੇ ਨੇ ਘਰ ਨੂੰ ਲੈ ਆਏ ਮਾਤਾ ਜੀ ਦੇ ਕੋਲ ਬੈਠੇ ਨੇ ਹੁਣ ਮਾਤਾ ਜੀ ਇਹ ਵੇਖਦੇ ਨੇ ਵੀ ਇਹ ਮੰਡਲੀ ਸਾਰੀ ਇਕੱਠੀ ਹੋ ਗਈ ਕਿਵੇਂ ਬਹਿ ਗਈ ਇੱਕ ਮਿੰਟ ਨੀ ਡਿੱਗਦੇ ਇੱਥੇ ਬੜੇ ਬੰਗਲੇ ਭਗਤ ਬਣ ਕੇ ਬੈਠ ਗਏ ਬਣਦੇ ਕਦੋਂ ਨੇ ਭਗਤ ਬੱਚੇ ਇਕੱਠੇ ਕਦੋਂ ਹੁੰਦੇ ਨੇ ਜਦੋਂ ਕੁਝ ਖਾਣਾ ਪੀਣਾ ਹੋਵੇ ਜਾਂ ਕੋਈ ਗੱਲ ਮਨਾਉਣੀ ਹੋਵੇ ਆਖੋ ਸਤਨਾਮ ਉਦੋਂ ਹੀ ਫਿਰ ਮਾਤਾ ਪਿਤਾ ਦੇ ਆਸੇ ਪਾਸੇ ਮਡਰਾਉਂਦੇ ਫਿਰਦੇ ਵਰਨਾ ਪੁੱਛਦੇ ਵੀ ਨਹੀਂ ਹੁੰਦੇ ਹੁਣ ਜਦੋਂ ਸਾਰੇ ਬੈਠੇ ਮਾਤਾ ਜੀ ਨੂੰ ਤਰਸਾਵੇ ਇਹਨਾਂ ਤੇ ਭੋਲੀਆਂ ਜੀਆਂ ਸੂਰਤਾਂ ਅੱਜ ਕੋਈ ਕੰਮ ਹੋਣਾ ਕਿੰਨੇ ਪਿਆਰੇ ਚਿਹਰੇ ਬਣਾ ਕੇ ਬੈਠੇ ਮਾਤਾ ਜੀ ਪੁੱਛਦੇ ਗੋਬਿੰਦ ਰਾਏ ਜੀ ਕੀ ਸਲਾਹ ਮਸ਼ਵਰੇ ਚੱਲਦੇ ਨੇ ਗੋਬਿੰਦ ਰਾਏ ਆਪ ਨਾ ਬੋਲੇ ਸ਼ਾਹੂਕਾਰ ਦਾ ਪੁੱਤ ਬੋਲਿਆ ਕਹਿੰਦਾ ਮਾਤਾ ਜੀ ਗੋਬਿੰਦ ਰਾਏ ਕਹਿੰਦੇ ਨੇ ਅਸੀਂ ਗੰਗਾ ਤੇ ਘੁੰਮਣਾ ਆਖੋ ਸਤਨਾਮ ਹੁਣ ਜਦੋਂ ਦੂਜਾ ਦੂਜੇ ਦਾ ਨਾਂ ਲੈ ਕੇ ਗੱਲ ਕਰਦਾ ਤੇ ਸਮਝੋ ਜੀ ਮੋਢੇ ਤੇ ਚਲਾਈ ਜਾ ਰਹੀ ਹੈ ਗੋਬਿੰਦ ਰਾਏ ਨੇ ਕਿਹਾ ਜੇ ਮੈਂ ਸਿੱਧਾ ਪੁੱਛਣਾ ਤੇ ਮਾਤਾ ਜੀ ਨੇ ਜਵਾਬ ਦੇ ਦੇਣਾ ਨਾ ਪੁੱਤ ਨਹੀਂ ਜਾਣਾ ਜਦੋਂ ਤੁਸੀਂ ਗੱਲ ਕਰੋਗੇ ਫਿਰ ਮਾਂ ਰੋਕਦੀ ਨਹੀਂ ਹੁੰਦੀ ਇਹ ਬਚਪਨ ਦੀਆਂ ਗੱਲਾਂ ਜਵਾਨੀ ਤੱਕ ਚੱਲਦੀਆਂ ਨੇ ਜੇ ਆਪਾਂ ਸਿੱਧਾ ਮਾਤਾ ਪਿਤਾ ਨੂੰ ਕਹੀਏ ਮੈਂ ਉੱਥੇ ਜਾਣਾ ਉਹ ਕਹਿਣਗੇ ਬਹਿ ਜਾ ਟਿੱਕੇ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਦੋਸਤਾਂ ਨੂੰ ਬੁਲਾ ਲਓ ਸਾਥੀਆਂ ਨੂੰ ਕਹਿ ਦਿਓ ਇਹ ਗੱਲ ਤੁਸੀਂ ਕਰੋ ਅੱਗੇ ਹੋ ਕੇ ਪਤਾ ਹੈ ਗੈਰਾਂ ਅੱਗੇ ਉਹਨਾਂ ਦਾ ਜ਼ੋਰ ਨਹੀਂ ਚੱਲਦਾ ਇੱਜ਼ਤ ਰੱਖਣ ਵਾਸਤੇ ਕਹਿਣਗੇ ਠੀਕ ਆ ਪੁੱਤ ਚਲੇ ਜਾਓ ਫਿਰ ਧਿਆਨ ਰੱਖਿਓ ਛੇਤੀ ਆ ਜਾਇਓ ਹੁਣ ਇਹਨਾਂ ਸਾਥੀਆਂ ਨੇ ਪਹਿਲਾਂ ਇੱਕ ਬੋਲਿਆ ਫਿਰ ਸਾਰੇ ਬੋਲੇ ਇੰਨੀ ਨੂੰ ਗੋਬਿੰਦ ਰਾਏ ਬੋਲੇ ਕਹਿੰਦੇ ਮਾਤਾ ਜੀ ਮੇਰਾ ਵੀ ਚਿੱਤ ਕਰਦਾ ਮੈਂ ਵੀ ਇਹਨਾਂ ਨਾਲ ਖੇਡਣ ਜਾਣਾ ਏ ਪੂਜ ਕੈ ਮਾਤ ਕਿਰਪਾਲ ਕੋ ਸੰਗ ਲੈ ਗੋਨ ਕਰਿਓ ਦਰਿਆਵਨ ਥਾਏ ਪਤਾ ਤੇ ਇਹਨਾਂ ਸਾਰਿਆਂ ਨੂੰ ਹੈ ਵੀ ਸਿੱਧਾ ਤੇ ਮਾਤਾ ਜੀ ਨੇ ਸਾਨੂੰ ਜਾਣ ਨਹੀਂ ਦੇਣਾ ਸਕੀਮ ਲਾਈ ਕਹਿੰਦੇ ਮਾਤਾ ਜੀ ਤੁਸੀਂ ਮਾਮਾ ਜੀ ਨੂੰ ਕਹਿ ਦੋ ਸਾਨੂੰ ਨਾਲ ਲੈ ਜਾਣਗੇ ਆਖੋ ਸਤਨਾਮ ਜੇ ਸਿੱਧੀ ਗੱਲ ਕਰਦੇ ਆ ਤੇ ਮਾਤਾ ਜੀ ਕਹਿਣਗੇ ਨਹੀਂ ਭਾਈ ਕਿਸੇ ਨੇ ਕਿਤੇ ਨਹੀਂ ਜਾਣਾ ਕੋਈ ਕਿਤੇ ਨਹੀਂ ਜਾਏਗਾ ਜੇ ਮਾਮਾ ਜੀ ਦਾ ਵਿੱਚ ਵੇਰਵਾ ਪਾਵਾਂਗੇ ਨਾਲੇ ਜ਼ਿੰਮੇਵਾਰੀ ਲੱਗੂ ਨਾਲੇ ਲੈ ਕੇ ਜਾਣਗੇ ਹੁਣ ਗੋਬਿੰਦ ਰਾਏ ਜੀ ਨੇ ਜਦੋਂ ਜ਼ਿਕਰ ਕੀਤਾ ਮਾਮਾ ਕਿਰਪਾਲ ਚੰਦ ਜੀ ਦਾ ਤੇ ਮਾਤਾ ਜੀ ਨੇ ਜਵਾਬ ਕਿੱਥੋਂ ਦੇਣਾ ਸੀ ਕਹਿੰਦੇ ਪੁੱਤ ਠੀਕ ਹੈ ਮਾਮਾ ਜੀ ਨੂੰ ਲੈ ਜਾਓ ਕਹਿੰਦੇ ਮਾਤਾ ਫਿਰ ਤੁਸੀਂ ਆਪ ਹੀ ਕਹਿ ਦੋ ਆਖੋ ਸਤਨਾਮ ਹੁਣ ਮਾਮਾ ਜੀ ਨੇ ਸਾਡੀ ਥੋੜਾ ਮੰਨਣੀ ਹੈ ਬੱਚਿਆਂ ਦੀ ਕੌਣ ਮੰਨਦਾ ਹੁੰਦਾ ਬੱਚੇ ਤੇ ਬਹੁਤ ਕੁਝ ਕਹਿੰਦੇ ਵੀ ਅਸੀਂ ਆਹ ਵੀ ਕਰਨਾ ਉਹ ਵੀ ਕਰਨਾ ਇੱਥੇ ਲੈ ਜਾਓ ਮਾਤਾ ਜੀ ਨੇ ਉਸੇ ਵੇਲੇ ਆਵਾਜ਼ ਮਾਰੀ ਆਪਣੇ ਭਰਾਤਾਂ ਨੂੰ ਭਰਾ ਨੂੰ ਕਿਰਪਾਲ ਚੰਦ ਨੂੰ ਕਹਿੰਦੇ ਭਰਾਵਾ ਗੋਬਿੰਦ ਰਾਏ ਤੇ ਇਹਦੇ ਸਾਥੀਆਂ ਨੂੰ ਗੰਗਾ ਦੇ ਕਿਨਾਰੇ ਲੈ ਜਾਓ ਮਾਮਾ ਦੀ ਅੱਖਾਂ ਦੀਆਂ ਕੱਢ ਕੇ ਵੇਖਦੇ ਵੀ ਸਿਫਾਰਿਸ਼ ਸਿੱਧੀ ਹੋ ਆਈ ਆਖੋ ਸਤਨਾਮ ਜੇ ਸਾਨੂੰ ਕਹਿੰਦੇ ਮੈਂ ਕਿੱਥੇ ਲੈ ਕੇ ਜਾਂਦਾ ਹੀ ਨਾ ਪਰ ਗੋਬਿੰਦ ਰਾਏ ਦੀ ਆ ਕੇ ਉਂਗਲ ਫੜ ਕੇ ਕਹਿੰਦੇ ਚਲੋ ਮਾਮਾ ਜੀ ਚੱਲੀਏ ਮਾਮਾ ਜੀ ਕਹਿੰਦੇ ਚਲੋ ਭਾਈ ਫਿਰ ਚੱਲੀਏ ਕੋਈ ਇਸ ਹੱਥ ਨਾਲ ਅਟਕਿਆ ਕੋਈ ਖੱਬੇ ਹੱਥ ਨਾਲ ਕਹਿੰਦੇ ਘਰ ਤੋਂ ਬੇੜੀ ਲੈ ਕੇ ਜਾਣੀ ਹੈ ਮਾਤਾ ਗੁਜਰ ਕੌਰ ਜੀਆਂ ਨੇ ਜਾਣ ਦੀ ਆਗਿਆ ਦੇ ਦਿੱਤੀ ਸੇਵਕ ਸੰਗ ਅਨੇਕ ਸਮੇਤ ਵਿਵੇਕ ਕੇ ਸਾਗਰ ਜਾਤ ਭਏ ਹੁਣ ਦਸ਼ਮੇਸ਼ ਪਿਤਾ ਗੋਬਿੰਦ ਰਾਏ ਪਟਨੇ ਦੀ ਧਰਤੀ ਤੇ ਖੇਡਾਂ ਵਰਤਾਉਂਦੇ ਨੇ ਮਾਤਾ ਗੁਜਰ ਕੌਰ ਜੀਆਂ ਨੇ ਸੱਤ ਸੇਵਾਦਾਰਾਂ ਨੂੰ ਪਿੱਛੇ ਭੇਜਿਆ ਇਹ ਬੱਚੇ ਨੇ
इन्हों का कोई पता नहीं कदों किने की कर देना। सत जने जाओ गंगा के किनारे, ध्यान रखियो कोई डूंगे पानी वाले पासे ना जाए, क्योंकि बचपन दे विच बच्चा कोई भी होवे माता पिता जिन्हां चीजां तो रोकदे ने उन्हां कोल ही जांदे ने, भावे अग होवे भावे सप होवे, सप दा चुल्हा होवे जां डूंगा पानी होवे, जिहड़ी चीज देखण नूं चंगी लगी है इन्हां ने उहनूं फड़ना ही फड़ना है। चंचल मत बारक बपरे की सर्प अगन ज्यो मिले। सतगुरु कहते बचपन की यह मत ऐसी होंगी है, वह सप न भी सप नहीं जानता, जो सामने आ गया वो भी खेडना चाहता है, भावे गोबिंद राय सियाने ने बाकी तो बच्चे ही ने। माता जी ने सत अठ सेवकों भेज दिता, मामा कृपाल चंद शाहूकार के घरे आए, शाहूकार बड़ा खुश होया, कहिंदा जी बेड़ी लै जो तो मैं भी नाल चलना, क्योंकि बच्चियां दे खेडण दा दृश्य वेखण वाला हुंदा ए। शाहो ने आन प्रसाद धरियो, अरदास करी बरताए दए। हुण जिस वेले घरे बेड़ी लैण वास्ते आए, बेड़ी ना मैं किश्ती दा जो चप्पूआं नाल चलदी, आप तैयार कीती लकड़ दी बनाई होई है, बहुता भार नहीं हो चल सकती, सिर्फ बच्चियां वास्ते है। शाहूकार ने खुशी दे विच अरदास करवाई मामा कृपाल चंद तों, कड़ा प्रशादी देग बनी सी, पहला सारे बच्चियां दा मुख मिठा करवाया, क्योंकि नवी चीज खरीदे सिख कोई, भावे कुछ ले आए भावे कुछ वेचे है, सिख दा फर्ज हुंदा पहला गुरु दे चरना च हाजरी लगाउणी, पातशाह तेरी कृपा नाल आ करन लगी। कहिंदे बेड़ी दी अरदास होई, हुण गोबिंद राय जी दे मन विच ख्याल ना भी इदां दी बेड़ी मैनू भी चाहीदी है। एक आम गल है, एक बच्चा दूजे बच्चे कोई चीज वेखे ते जिद करदा भी जो ओहदे कोले आ मेरे कोल भी होना चाहिए, पर गोबिंद राय जी ने बोल के आख्या ना, श्री पद पंकज चार उठाए टिकाए भले नवका पैथाए। कहिंदे बेड़ी पचा दित्ती गई गंगा दे किनारे, मलावी वेखदे कहिंदे कल तक बच्चे साडियां बेड़ियां च घुम्मदे सी, अज ही अपनी बनाई फिरदे। उन्होंने फिक्र लग्या होया भी अगे आउंदे सी चार पैसे दे के जाते ना, अपना प्रबंध कर लिया भी, हुण इस बेड़ी नूं पानी दे विच रखिया गया, बच्चे सारे काले ने चढ़न वास्ते, शाहूकार ते शाहूकार दा पुत कहिंदा बाबा जी पहला चरण तुसी रखो। गोबिंद राय जी, गोबिंद राय जी ने सब दे दिलां दी जाणी, उह अंतरजामी पुरख विधाते ने, कोई बच्चे दे हन नहीं, इक जोज वरता रहे। सतगुरां ने पहला चरण कमल उस बेड़ी विच रख लिया। बैठ चलावत पे जल मैं, मुद होत उदोत समूह लए। मामा किरपाल चंद एक किनारे ते ने, शाहूकार एक पासे खड़े है, गोबिंद राय जी कहिंदे किसे ने नहीं बैठना साडे नाल, असीं बच्चे बच्चे बैठांगे। हुण जाणदे ते मामा जी भी दे भी इत्थे डुब्बियां नूं तारन वाले डुबण वाले थोड़ा, फिक्र नहीं करना। गोबिंद राय बेड़ी विच बैठे चप्पू लगे ने मारना, अपने आप ही बेड़ी पानी विच ठेल लई। तीर तजे तरनी तरके, जल माहे चली गुरवाक उचारे। सतगुरु जी रसना तो बोलदे ने, हसदे ने, कदे कदे चप्पू छड के ताड़ी मार के किलकारी मार दिंदे ने, बच्चे विच बेड़ी विच बैठे रौला पाउंदे ने, मामा जी रौला पा के कहिंदे वेखियो दूर ना जायो, कहिंदे मामा जी उड़ीकू असी हुण राम नाल ही आवांगे, आखो सतनाम। गोबिंद राय बोल के कहिंदे ने, तुसी वेखो साडे कणी असी किवें पानी ते तैरदे आ, कहिंदे गंगा दे विच इन्हां ने अपनी बेड़ी ठेल लई। मलाह वेख के हैरान, कहिंदे छोटे छोटे बच्चे इन्हां नूं किश्ती चलानी कित्थों आ गई, इन्हां नूं ये भी पता है पानी का बहाव किस पासे है, डूंघे जाना नहीं जाना मर्जी नाल घुम्मदे ने। दवै दिन मैं नवका हमरी होए, ਤਾਂ ਪਰ ਬੈਠ ਤਰੇ ਵਿੱਚ ਧਾਰੀ। ਹੁਣ ਜਦੋਂ ਵਿੱਚ ਵਿਚਕਾਰ ਚਲੇ ਗਏ, ਗੋਬਿੰਦ ਰਾਏ ਜੀ ਨੇ ਜਾ ਕੇ ਲਾ ਲਈ ਸ਼ਰਤ, ਕਿਉਂਕਿ ਬਾਣੀਆਂ ਦੇ ਬੱਚੇ ਵਿੱਚ ਬਹੁਤ ਸੀ, ਸ਼ਾਹੂਕਾਰਾਂ ਦੇ ਨੇ, ਕਹਿੰਦੇ ਬੇੜੀ ਕਿਨਾਰੇ ਤਾਂ ਲੱਗੂ ਜੇ ਇਹ ਕਿਸ਼ਤੀ ਦੋ ਦਿਨਾਂ ਬਾਅਦ ਗੋਬਿੰਦ ਰਾਏ ਦੀ ਹੋਊਗਾ, ਖੋ ਸਤਨਾਮ। ਉਹ ਰੌਲਾ ਪਾਉਣ ਕਹਿੰਦੇ ਜੀ ਰੱਖ ਲਿਓ ਪਰ ਸਾਨੂੰ ਕੰਢੇ ਤਾਰੋ। ਮਾਮਾ ਜੀ ਵਾਜਾਂ ਮਾਰਦੇ, ਸ਼ਾਹੂਕਾਰ ਕਹਿੰਦਾ ਪੁੱਤ ਆ ਜਾਓ, ਕਹਿੰਦੇ ਮੈਂ ਨਹੀਂ ਆਉਣਾ, ਪਹਿਲਾਂ ਇਹ ਦੱਸੋ ਵੀ ਇਹ ਕਿਸ਼ਤੀ ਕਿਹਦੀ ਹੈ। ਜੇ ਹੁਣ ਸ਼ਾਹੂਕਾਰ ਕਹਿੰਦਾ ਗੋਬਿੰਦ ਰਾਏ ਦੀ, ਤੇ ਫਿਰ ਉਹਦਾ ਪੁੱਤ ਰੌਲਾ ਪਾਉਂਦਾ ਤੇ ਮੇਰੀ ਹੈ ਬਚਪਨਾ ਦਾ। ਗੋਬਿੰਦ ਰਾਏ ਦੀ ਕਿਸ਼ਤੀ ਕਿਨਾਰੇ ਤੇ ਲੈ ਕੇ ਨਹੀਂ ਆਉਂਦੇ, ਕਹਿੰਦੇ ਪਹਿਲਾਂ ਮੰਨੋ ਕਿਸ਼ਤੀ ਹੈ ਕਿਸ ਦੀ। ਸ਼ਾਹੋ ਕਹਿਓ ਕਰ ਜ਼ੋਰ ਦਬੈ, ਇਹ ਆਪ ਕੀ ਹੈ ਲਿਹੋ ਸਾਂਝ ਸਕਾਰੇ। ਜਿਸ ਵੇਲੇ ਨਹਾ ਕਿਨਾਰੇ ਤੇ ਆਏ ਟਾਈਮ ਬਹੁਤ ਹੋ ਗਿਆ, ਵਿਚਾਲੇ ਬੱਚੇ ਵੀ ਔਖੇ ਜਿਹੇ ਹੋ ਗਏ ਵੀ ਜਾਂਦੇ ਹੀ ਨਹੀਂ ਕਿਨਾਰੇ ਤੇ,
शाहूकार हाथ जोड़ के कहिंदा बाबा तेरी होई है गोबिंद राय अज दा दिन साडे घर रहण दे सवेर हुंदिया तेरे घर पहुंचा देंगे आखो सतनाम पुत्रा लाया किनारे ते गोबिंद राय बड़े खुश होए कहिंदे चलो एक जंग ते जित्ती आपां हुण ते माता पिता नूं कहना नहीं पैणा किश्ती बना दिओ क्योंकि बाबे कित्थे बना के देणगे पाणियां नाल खेडण दे मसले ने जिन्हां विच जान भी किसे बच्चे दी जा सकदी मापे कदे इहो जिही लाड चाली करदे हुंदे पर गोबिंद राय ने शाहूकार नूं मना लिया वह उच्ची आवाज विच कहिंदा ए अज तो किश्ती तुहाडी हो गई शरके और प्रसंग चलाए है जात तरी जल जाल मझारे हुण ओह किश्ती किनारे कोल कीती पर बिलकुल किनारे ते नहीं लगदे वी जे इन्हां ने फड़दी ते रोक लैनी ਘਮਾਉਂਦੇ ਫਿਰਦੇ ਨੇ ਕਦੇ ਸੱਜੇ ਕਦੇ ਖੱਬੇ ਕਦੇ ਸਾਰਿਆਂ ਨੂੰ ਵਕਤ ਪਾਇਆ ਸੇਵਾਦਾਰ ਹੱਥ ਨਹੀਂ ਲਾਉਂਦੇ ਉਹ ਪਾਣੀ ਵਿੱਚ ਵੜੇ ਹੋਏ ਨੇ ਉਹਨਾਂ ਨੂੰ ਪਤਾ ਹੈ ਜਦੋਂ ਗੋਬਿੰਦ ਰਾਏ ਦੀ ਹੁਕਮ ਕਰਨਗੇ ਅਸੀਂ ਕਿਸ਼ਤੀ ਨੂੰ ਉਦੋਂ ਹੀ ਫੜਨਗੇ ਉਦੋਂ ਹੀ ਰੋਕਣਗੇ ਹੁਣ ਗੰਗਾ ਅੱਜ ਵਾਂਗ ਨਹੀਂ ਅੱਜ ਤੇ ਗੰਗਾ ਦਾ ਵਹਾਅ ਬੜਾ ਹੌਲਾ ਹੈ ਕਿੰਨੀਆਂ ਨਹਿਰਾਂ ਕਿੰਨੀਆਂ ਨਦੀਆਂ ਨਿਕਲੀਆਂ ਨੇ ਵੀ ਉਹਨਾਂ ਸਮਿਆਂ 'ਚ ਗੰਗਾ ਦਾ ਫਲੋ ਬੜਾ ਫਾਸਟ ਹੁੰਦਾ ਸੀ ਬਹੁਤ ਵੱਡੀ ਨਦੀ ਸੀ ਸਮੁੰਦਰ ਵਰਗੀ ਸੀ ਇੰਨਾ ਤੇਜ਼ ਪ੍ਰਵਾਹ ਹੋਣਾ ਪਰ ਗੋਬਿੰਦ ਰਾਏ ਜੀ ਕਹਿੰਦੇ ਮੈਨੇਜ ਕਰ ਰਹੇ ਨੇ ਕਿਸ਼ਤੀ ਨੂੰ ਕਦੇ ਸੱਜੇ ਲੈ ਜਾਂਦੇ ਕਦੇ ਦੂਜੇ ਪਾਰ ਲੈ ਜਾਂਦੇ ਕਦੇ ਵਿੱਚ ਵਿਚਾਲੇ ਲੈ ਆਉਂਦੇ ਨੇ ਹੁਣ ਵੇਖ ਵੇਖ ਕੇ ਖਈਆਂ ਦੇ ਦਿਲ ਧੜਕਦੇ ਨੇ ਸੋਰਖਾ ਤਰੀ ਤਰੀ ਸੰਗ ਔਰ ਤਰਾ ਤਰੀ ਤਰ ਤਰ ਉਤਰ ਨਰ ਬਰ ਸੁਰ ਸਿਰ ਮੌਰ ਬਾਰ ਬਾਰ ਬਰ ਬਾਰ ਬਰ ਕਵੀ ਭਾਈ ਸੰਤੋਖ ਸਿੰਘ ਆਖਦੇ ਨੇ ਦਸ਼ਮੇਸ਼ ਜੀਆਂ ਨੇ ਕਹਿੰਦੇ ਪਹਿਲੀ ਵਾਰ ਕਿਸ਼ਤੀ ਆਪ ਚਲਾਈ मामा किरपाल चंद जी ने हिसाब ला लिया अज किश्ती चलाउंदे ने कल पंथ चलाउणगे आखो सतनाम बचपन विच ही उन्होंने इशारा दे दिता सी सब कुछ कर सकते हैं खतरियां नाल खेड सकते हैं किश्तियां चलाउणियां डूंगे पानियां च जाना ये बच्चियां दियां खेडा नहीं पर खेड खेड के विखाती जमाने नूं ये कम औखा बड़ा पर साडे लई औखा नहीं किनारे ते चल के आए कहते बेड़ी बिलकुल सही सलामत है कोई नुकसान नहीं होया बच्चिया ने जो बेड़िया चो रेते ते छाल मारी वो बड़ा शोर मचाउंदे ने उची उची रौला पाउंदे ने सवैया खेलत है जल के छिरकावत किश्ती तो उतर के गोबिंद राय जी अपने साथियां ते रेता सुटदे ने गल्ला लड्डू बना बना के रेते क्योंकि नदियां के किनारे रेता आम हुंदा है कदे पानी एक दूजे ते सटना है हुण जदों ये खेड शुरू कीती ते बाकी बच्चे पिछे कित्थों रहणगे ਉਹਨਾਂ ਨੇ ਨਿਸ਼ਾਨ ਮਾਮਾ ਕਿਰਪਾਲ ਚੰਦ ਦਾ ਵੀ ਕਰਾਤਾ ਸਤਨਾਮ ਬੱਚਿਆਂ ਦੇ ਨਾਲ ਅਕਸਰ ਬੱਚਾ ਹੋਣਾ ਪੈਂਦਾ ਉਹ ਤਾਂ ਇੰਜੋਏ ਕਰਦੇ ਇੱਥੇ ਖੂਬ ਮਸਤੀ ਹੋ ਰਹੀ ਹੈ ਇੱਕ ਦੂਜੇ ਤੇ ਛੱਟਾਂ ਪਾਉਂਦੇ ਨੇ ਏਕ ਭਲਾਏ ਚੱਲੇ ਇੱਕ ਸਮੂਹੇ ਏਕ ਫਿਰੇ ਅਖੀਆਂ ਮੰਗਾਵੇ ਹੁਣ ਜਦੋਂ ਨਦੀ ਦੇ ਕਿਨਾਰੇ ਬੱਚੇ ਦੌੜਦੇ ਨੇ ਪੈਰ ਵੱਜਦੇ ਨੇ ਧਰਤੀ ਤੇ ਰੇਤੇ ਤੇ ਛੱਟਾਂ ਉੱਡਦੀਆਂ ਨੇ ਕਹਿੰਦੇ ਇੱਕ ਭੱਜਿਆ ਜਾਂਦਾ ਉਹਨੂੰ ਫੜਨ ਸਾਰੇ ਜਾਂਦੇ ਅੱਗੇ ਲਿਜਾ ਕੇ ਸੁੱਟ ਲੈਂਦੇ ਨੇ ਪਾਣੀ ਵਿੱਚ ਫੇਰ ਭੱਜ ਲੈਂਦੇ ਬੜੀ ਦੇਰ ਤੱਕ ਫੜਨ ਫੜਾਈ ਦੀ ਖੇਡ ਚੱਲਦੀ ਰਹੀ ਜ਼ੋਰ ਤੇ ਫੈਂਕਤ ਹੈ ਕਰ ਸੋ ਇੱਕ ਹਾਥਨ ਸੋ ਕਰ ਓਟ ਬਚਾਵੇ ਕਹਿੰਦੇ ਕੋਈ ਤੇ ਪੈਰਾਂ ਨਾਲ ਪਾਉਣੀ ਪਾਣੀ ਕਿਸੇ ਤੇ ਪਾਉਂਦਾ ਕੋਈ ਬੱਚਾ ਹੱਥਾਂ ਨਾਲ ਪਾਉਂਦਾ ਕਦੇ ਕਦਾਈ ਕਿਸੇ ਨੂੰ ਪੈਰਾਂ ਤੋਂ ਫੜ ਕੇ ਪਾਣੀ ਰੇਤੇ ਚ ਘੜੀਸਦੇ ਆਖੋ ਸਤਨਾਮ ਰੋਣ ਵਾਲਾ ਕੋਈ ਨੀ ਸਾਰੇ ਪੱਕੇ ਨੇ ਜਦੋਂ ਜਿਹਨੂੰ ਘੜੀਸਿਆ ਜਾਂਦਾ ਉਹ ਇਸ਼ਾਰਾ ਕਰਦਾ ਹੁਣ ਇਹਨੂੰ ਫੜ ਦੋ ਕਦੇ ਕਦੇ ਬੱਚੇ ਇਕੱਠੇ ਹੋ ਕੇ ਗੋਬਿੰਦ ਰਾਏ ਨੂੰ ਫੜ ਕੇ ਘੜੀਸ ਲੈਂਦੇ ਕਦੇ ਗੋਬਿੰਦ ਰਾਏ ਦੋ ਦੋ ਤਿੰਨ ਤਿੰਨ ਨੂੰ ਖਿੱਚੀ ਫਿਰਦੇ ਨੇ ਇਹ ਪਾਣੀ ਦੀਆਂ ਕਲੋਲਾਂ ਪਾਣੀ ਦੀਆਂ ਖੇਡਾਂ ਜਿਨ੍ਹਾਂ ਨੂੰ ਸੇਵਾਦਾਰ ਬੈਠ ਕੇ ਬੜੀ ਆਰਾਮ ਨਾਲ ਵੇਖਦੇ ਹੁਣ ਇਕੱਲੇ ਸੇਵਾਦਾਰ ਨੀ ਗੰਗਾ ਦੇ ਕਿਨਾਰੇ ਕਹਿੰਦੇ ਬੱਚਿਆਂ ਦੀ ਖੇਡ ਵੇਖਣ ਵਾਸਤੇ ਬੜਿਆਂ ਦਾ ਤਾਂਤਾ ਲੱਗਦਾ ਏ ਪ੍ਰੇਰਤ ਹੈ ਬਹੁ ਹੇਰਤ ਹੈ ਮੁਖ ਟੇਰਤ ਹੈ ਉਮਗੈ ਬਿਕਸਾਵੇ ਜੇ ਕੋਈ ਪਾਣੀ ਅੱਖਾਂ ਅੱਖਾਂ ਚ ਪਾ ਦੇ ਰੋਣ ਦਾ ਡਰਾਮਾ ਜਾ ਕਰਕੇ ਬੁੱਲ ਢੇਰ ਲੈਂਦੇ ਫਿਰ ਉਹਨੂੰ ਸਾਰੇ ਮਨਾਉਣ ਆਉਂਦੇ ਨਾ ਨਾ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਹੁਣ ਜਿਹੜਾ ਰੋਣ ਦਾ ਡਰਾਮਾ ਕਰਦਾ ਫਿਰ ਪਾਣੀ ਇੱਕ ਦੂਜੇ ਦੇ ਸਿਰ ਚ ਪਾ ਦਿੰਦਾ ਕਹਿੰਦੇ ਬੱਚਿਆਂ ਦੀਆਂ ਖੇਡਾਂ ਅਲੱਗ ਹੁੰਦੀਆਂ ਨੇ ਗੋਬਿੰਦ ਰਾਏ ਦੀਆਂ ਖੇਡਾਂ ਜਮਾਨੇ ਤੋਂ ਅਲੱਗ ਸੀ ਜਿਹੜਾ ਵੇਖ ਲੈਂਦਾ ਬਸ ਵੇਖਦਾ ਰਹਿੰਦਾ ਏ ਦੇਤ ਦਲੇਰ ਤੋਂ ਦਿਸ਼ ਦੌਰਤ
बोरत वारते बारिक सारे बड़ी दूर दूर तक चले जाते ने सेवादारा नु पिछे पिछे भज के जाना पैंदा बच्चे दे कौण रोकदा ही ना क्योंकि बचपन वर्गी मौज जिंदगी सारी हंडा लियो मुड़ कदे नहीं आउंदी जो बचपन विच हो गया जो खेड दिया बस ओही जिंदगी दियां यादां ने क्योंकि ना बचपन विच फिकर है ना कोई चिंता है ना कोई लोड है ना स्ट्रेस है कोई असली जिंदगी बंदे दी जे कहिए बस पांच चार साल हुंदी जिहड़े बचपन विच कढ ले ना मौजां वाले ना कपड़े धोण दा फिकर ना सकाउण दा फिकर जिथे मर्जी बह के जिथे मर्जी उठ के जो मर्जी खा लिया ओहो जी जिंदगी वार वार नहीं आउंदी मुड़ के ते बंदे दी जिंदगी कबीलदारी वाली बन जांदी है हुण गोबिंद राय अपने साथियों नाल खेडदे ने इन्हां नूं वेख वेख बड़े लोग अपना बचपन चेता करदे ने मेचक केस मृदुल विथरे मुख पै उपमा कव यो मन धारे कवि संतोख सिंह जी कहिंदे मैथों रह नहीं हुंदा सतगुरां दे चेहरे दी उपमा करे बिना माता गुजर कौर जी ने बड़े सोहणे जूड़े करके भेजिया सी सोने कपड़े पाके कहिंदे सारे केस खुले होए ने केसां विच पानी केसां विच रेता फिरदा ए पंगज पैगन पंग छोलन है लपटे हित अमृत कारे हुण मुखड़ा सतगुरां दा कमल फुल वरगा है केस बिलकुल काले ने घुंघराले ने कहिंदे ए ला लो जिवें कमल फुल ते किते सप्पां ने लपेटे मारे हो ऐसी सतगुरां दी शोभा लगदी है होए हल्ला जल डारत है तब हाथन के कर के पिचकारे कहिंदे हत्थां दे नाल इक दूजे ते पानी सुकना इक दूजे नूं दंद चढ़ाउणे फिर निकल के रेते विच भजना थक हार के सांह ले के फिर विच आ जाणा जे मामा जी कहिंदे आ जाओ ते इकट्ठे हो के मामा जी दे खिलाफ हो जाणगे दे पानी ते पानी रेते ते रेता इस करके कोई रोक टोक नहीं करदा मोतक भांत अनेकन को कर ब्रिंद आनंद भरे लरका कहिंदे गोबिंद राय जी खेडदे खेडदे जिहड़े लोक समाधियां ला के बैठे ने कई बार उन्हां दी गोद विच जा बैंदे सी क्यों जी कोई भगती वाला परमात्मा नूं मिलना चाहुंदा जदों गोबिंद राय सामने बैठ जांदे ने गोद विच फिर उठना हुण जिन्हें ध्यान परमेश्वर दा धरिया नेत्र खोल के वेखदा जेड़े रब नूं मैं तकदा सी जिहड़े दीदार करदा सी अंदर कोई अखां सामे उही रब खड़िया आखो सतनाम उसे रूप च दीदार दे के किलकारी मार के भज आउंदे ने बच्चिया नूं नहीं पता लगदा कि खेड रहे ने मस्ती करदे किन्नियां दा पारे उतारा करदे ने मंजल अंजल को जल सो भर उजल जाल सरंसर का कवि जी कहिंदे छोटियां छोटियां उजलां ने पानी दियां बुक्कां भर भर इक दूजे तों सुटदे ने कई बार पानी दूजे ते पौना हुंदा डुल्ला फड़े ते जांदा है फिर हस के सारदे ने मज्जन कीन लिए बट उपर फेर चले मग जो घर का कहिंदे जिस वेले कपड़े बिलकुल गिले हो गए रेता भी लग्गिया रहिंदा कूंदा सुक्का रेता लग्गिया इधर उधर कहिंदे चलो मामा जी घरे चलिए क्योंकि नहाउण वाले हो गए आखो सतनाम रेत नाल भरे ने सारिआं दा हालात रूप बगड़िया होया हुण उंगल फड़ के मामा जी दी बड़ियां भोलियां भोलियां गल्लां करदे जांदे जोड़ा हर बार नवा पा के उहदे पता ही नहीं लगदा किथे जांदा है गंगा जी समा जांदा है क्योंकि ध्यान ही नहीं करदे हुण शाहूकार ने बेड़ी चकाई अपने साथियां तों ओह भी नाल नाल तुरिया ए बोलत बाल बिलोकत डोलत बीच स्वरूप शुभ हर का छोटे छोटे बच्चे जो तो मामा जी दे नाल तुरे हुए गल्लां करदे ने एदां लगदा जिवें कोई बादशाह अपने वजीरां नाल तुरिया जांदा है मामा जी कई बार बड़े हैरान होंदे सेवादार भी कहिंदे बड़ियां सियाणियां जिहियां गल्लां कर जांदे गोबिंद राय जी इहो जिहा सवाल पुछदे बच्चियां नूं जवाब नहीं आउंदा कई बार ओह सवाल पुछदे ते जवाब इह दे दिंदे जदों आपसी गल्लां करदे ने ना फिर नहीं पता हुंदा नाल साडे कौण है बड़ियां ਡੂੰਘੀਆਂ ਵਿਚਾਰਾਂ ਕਰ ਲੈਂਦੇ ਗੱਲਾਂ ਕਰਦੇ ਹੱਸ ਪੈਂਦੇ ਨੇ ਮਖੌਲ ਕਰਦੇ ਨਾ ਕਹਿੰਦੇ ਮਾਮਾ ਜੀ ਦੇ ਨਾਲ ਸਾਰੇ ਤੁਰੇ ਆਉਂਦੇ ਮਾਮਾ ਕਿਰਪਾਲ ਚੰਦ ਵਾਰ ਨੇ ਬਲਿਹਾਰ ਨੇ ਜਾਂਦੇ ਨੇ ਮਨ ਕਰਕੇ ਪ੍ਰਸੰਨ ਬਹੁਤ ਨੇ ਯੋਂ ਬਹੁ ਭਾਤ ਬਿਲਾਸਤ ਕੋ ਦੇਨਾ ਏਕ ਸਮੇਂ ਮਿਲ ਕੇ ਤਰੁਨੀ ਕਹਿੰਦੇ ਅੱਜ ਸਾਰਾ ਦਿਨ ਬਤੀਤ ਕਰਤਾ ਗੰਗਾ ਦੇ ਕਿਨਾਰੇ ਖੇਡਦਿਆਂ ਖੇਡਦਿਆਂ 7-8 ਘੰਟੇ ਲਾਤੇ 7-8 ਘੰਟੇ ਹੁਣ ਘਰ ਨੂੰ ਚੱਲੇ ਨੇ ਇੱਕ ਬੇੜੀ ਛੱਡ ਕੇ ਆਏ ਨੇ ਮਨ ਚ ਖਿਆਲ ਆ ਵੀ ਏਦਾਂ ਦੀ ਬੇੜੀ ਸਾਨੂੰ 2 ਦਿਨਾਂ ਬਾਅਦ ਮਿਲਣੀ ਹੈ
गुरु साहब जानते हैं। एक खेड सी शाहूकार नु कहना सानू आही बेड़ी चाहिदी है, उना बेड़ी की तो लैनी, कदों लैनी, किवें लैनी, ए कोई जानदा नहीं। आवत भीगन अंबर सो कन अंबर मैं तड़ता बरनी। कवि जी कहंदे एने नु सतगुरु जी घर नु जा रहे ने, रस्ते च तुरे जा रहे ने, कुछ औरतां एकत्र होईयां परियां दे वांग उहनां शिंगार कीते होए ने। तरनी नाम है औरतां दा ते तरनी नाम है बेड़ी दा। एक बेड़ी छड़ी है ते घर कहिंदे कई औरतां बेड़ी पार कराउणगीआं। सारा ही परिवार सारा ही तुरिया होया है, वह चले ने अज माता गुजर कौर जी के घर साहबजादा जी के दर्शन कर। पर साहबजादा जी घर नहीं, क्योंकि बड़िया संगत देशों विदेशों तो आदिया ने गुरु तेग बहादुर साहब जी के दर्शन कर। सतगुरु जी अजे आए नहीं कामरूप देश तो, हुण साहबजादा जी के दीदार करके गुरां के दीदार होंगे ने, क्योंकि आने वाले मौजूदा सतगुर हो गए। रूप तो उही है, जोत भी उही है, फर्क कोई नहीं। दशमेश जी हौली हौली तुरे आउंदे ने, कहिंदे घर दे विच नहीं सी पता किसे नूं 15-20 औरतां इकट्ठियां हो के आईयां, अपने अपने मकसद, कई परखण आईयां ने। सुंदर मंदर श्री गुरु के बर अंदर आंख मनोहरनी। कहिंदे जदों ए औरतां दरवाजे च प्रवेश होईयां, सेवादारां ने रोकिया, हां जी किहनां नूं मिलना है, क्यों आए हो तुसीं? अगों जवाब दित्ता, असीं ते माता गुजर कौर जी नूं मिलना है, क्योंकि इन्हां दे लिबास देख के नहीं लगदा इह सतसंग विच आईआं ने। इसे करके कवि दसदे ने, कहिंदे इन्हां दीआं अखां इहो जिहां ने जिवें चराउण वालीआं, इन्हां दा रूप ऐसा है वेखण नूं लगदा जिवें अरशां तों परियां आईआं होण। सेवादार ने वी तां रोकिआ वी सतसंग वाला रूप रंग ते लगदा कोई नहीं, इह ते इदां है जिवें किते मिलणी ते चलीआं होण, किसी व्याह शादी ते चलियां होण, क्योंकि गुरु घर दे विच आउण वाला सादगी च आउंदा है, इसलिए सादगी च आया जांदा है। सानू वेख के किसी दे मन च विकार ना फुरे, जे साडा परफ्यूम सुंघ के साडा रूप वेख के किसी दा मन टुट गया, मन फिग गया, डोल गया, ओ सिखा आया सी पुन कमाउण, सिर ते पाप दी पंड रख के लै गया। आखो सतनाम, बिरतियां टुट्टियां नूं सतगुर जोड़दे, जे जुड़ी होई बिरती नूं तोड़ गया ते तेरे पल्ले की रह गया, अपना वी गवा दे। कहते इन्हों औरतों ने पूछा, उन्होंने कहा असं मिलना है सर, माता जी ने मिलना है, मिलके वापस आना है। मात पै जात भई हर खात सो टेरत माथ धनी करनी। कहते माता गुजर कौर जी आके मत्था टेकिया, धनवान धनी पुरशां दीआं औरतां लगदियां, कोई शाहूकार हो गए, किसी राजे महाराजे दीआं राणियां होण। कहते खुली माया ना मत्था टेकिया, माता गुजर कौर जिया दे कोल बह गईआं, सुख सांद पुछदीआं ने। श्री गुजरी ढिग हवै परवरत चार उपायन ब्रिंद चढ़ाई। हुण पिटावां रखण तों बाद आसे पासे दे वेख रहीआं, माता गुजर कौर जी कहिंदे भाई संगत आई, इन्हां नूं जल पाणी छकाओ। हुण इन्हां दी अख जिहनूं लभ रही है ओह अजे घर नहीं आए। आखो सतनाम, जदों कोई ਕਿਸੇ ਥਾਂ ਤੇ ਬਹਿ ਕੇ ਦਿਲ ਨਾ ਲਾਵੇ, ਆਸੇ ਪਾਸੇ ਵੇਖੇ, ਸ਼ੱਕ ਹੁੰਦਾ ਹੈ ਕਿਸੇ ਨੂੰ ਉਡੀਕਦਾ ਲੱਗਦਾ ਹੈ। ਹੁਣ ਆਈਆਂ ਨੇ ਕਿੰਨੀਆਂ, 15-20 ਗਿਣਤੀ ਵਿੱਚ ਹੋਣੀਆਂ, ਕਈ ਪਰਿਵਾਰ ਹੋਣੇ, ਸਭ ਦੀ ਨਜ਼ਰ ਵਿਹੜੇ ਵਿੱਚ ਫਿਰਦੀ, ਪਰ ਵਿਹੜੇ ਦੀ ਰੌਣਕ ਕਿਤੇ ਨਜ਼ਰ ਨਹੀਂ ਆਉਂਦੀ। ਆਇਸ ਪਾਏ ਕਹਿ ਬੈਠ ਗਈ ਗੁਰ ਕੀ ਗਨ ਕੀਰਤ ਭਾਗ ਸੁਣਾਈ। ਹੁਣ ਮਾਤਾ ਗੁਜਰ ਕੌਰ ਜੀਆਂ ਦੇ ਕੋਲ ਦਸ਼ਮੇਸ਼ ਜੀ ਦੀ ਮਹਿਮਾ ਗਾ ਰਹੀਆਂ। माता जी सुनिया गोबिंद राय बड़े सोहने चोज वरतौंदे ने, नित कोई खेड खेडदे ने। है हम सेवक भाओ धरै नित आस करें और बांछत पाई। अज माता जी नूं एक बोली उहनां च, माता असी ते गोबिंद राय जी दीआं सेवकियां सिखणियां, साडी ते भावना उहनां ते बहुत बणी होई है, एक बार दर्शन करा दिओ, कोई मंग मंगन वास्ते आईआं हां। पावन पावन को सिमरै हम दीन दुनी मह जान सुहाई। हुण माता गुजर कौर जी सब दे वचनां नूं सुन रहीआं ने, माता जी अज इक तांग लेके आईआं सी, सानूं दीदार जरूर होणगे, पर लगदा गोबिंद राय जी किते नजर नहीं आउंदे, असी कुछ मंगना चाहुंदे आ, साडी झोली खैर पा दिओ। एक बड़ो धनवान हो तो तिस शाहो की नार बदो निज लियाई। ये है कौन सी? कहिंदे इसे इलाके दा सब तो वड्डा शाहूकार,
ਉਹਦੀ ਇੱਕ ਪਤਨੀ ਸੀ ਨਾ ਜਿਹੜੀ ਉਹ ਪਤਨੀ ਆਪਣੀ ਇੱਕ ਸਹੇਲੀ ਨੂੰ ਲੈ ਕੇ ਆਈ ਸੀ ਉਹ ਇਲਾਕੇ ਵਿੱਚ ਕਿਸੇ ਬਾਦਸ਼ਾਹ ਦੀ ਰਾਣੀ ਸੀ ਲੈ ਆਈ ਕਿਸ ਵਾਸਤੇ ਆ ਭੈਣੇ ਚੱਲ ਤੈਨੂੰ ਰੱਬ ਦੇ ਦਰ ਤੇ ਲੈ ਕੇ ਜਾਵਾਂ ਜੇ ਤੈਨੂੰ ਕੁਝ ਚਾਹੀਦਾ ਉੱਠੋ ਮੰਗ ਲਈ ਕਿਉਂਕਿ ਉੱਥੇ ਸਭ ਕੁਝ ਮਿਲ ਜਾਂਦਾ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਤੇ ਕਹਿੰਦੇ ਉਹ ਠਾਕੁਰ ਖਸਮ ਦਾ ਦਾਰਾ ਇੱਥੇ ਜੋ ਮੰਗੀਏ ਮਿਲ ਜਾਂਦਾ ਕਹਿੰਦੇ ਇਹ ਸੋਚ ਲੈ ਕੇ ਆਈਆਂ ਤੇ ਹੁਣ ਦੱਸ ਰਹੀਆਂ ਨੇ ਕਹਿੰਦੇ ਇਸ ਭੈਣ ਨੇ ਮੈਨੂੰ ਗੋਬਿੰਦ ਰਾਏ ਬਾਰੇ ਦੱਸਿਆ ਮੈਂ ਤੇ ਗੁਣਾਂ ਨੂੰ ਸੁਣ ਕੇ ਬੜੀ ਪ੍ਰਭਾਵਿਤ ਹੋ ਗਈ ਸੰਗ ਸੁਤਾ ਅਰ ਔਰ ਹਿਤੂ ਜਨ ਬ੍ਰਿੰਦ ਦਿਰਾਨ ਜਠਾਨ ਮਿਲਾਈ ਹੁਣ ਉਹ ਪਟਰਾਣੀ ਦੱਸਦੀ ਆਹ ਮੇਰੀ ਧੀ ਹੈ ਆਹ ਮੇਰੀ ਨੂੰਹ ਹੈ ਤੇ ਆਹ ਮੇਰੀ ਦਰਾਣੀ ਤੇ ਆਹ ਮੇਰੀ ਜਠਾਨੀ ਫੁੱਲ ਫੈਮਿਲੀ ਸੀ ਸਾਰਾ ਹੀ ਪਰਿਵਾਰ ਸੀ ਸਾਰੀਆਂ ਔਰਤਾਂ ਨੇ ਕੁਝ ਸਖੀਆਂ ਸਹੇਲੀਆਂ ਨੇ ਆਪਣੇ ਆਪਣੇ ਬਾਰੇ ਮਾਤਾ ਗੁਜਰ ਕੌਰ ਜੀ ਨੂੰ ਦੱਸਣ ਲੱਗੀਆਂ ਨੇ ਸਾਤ ਸ਼ਰੀਕਨ ਲੈ ਸਗਰੀ ਗੁਰ ਤੇ ਨਿਜ ਪੋਤਰ ਕੋ ਲੇਵਨ ਆਈ ਆ ਸਾਡਾ ਸਾਰਾ ਸ਼ਰੀਕਾ ਆਇਆ ਕਿਉਂ ਆਇਆ ਜੀ ਵੈਦਾਂ ਕੋਲ ਹਕੀਮਾਂ ਕੋਲ ਰਹੀਮਾਂ ਕੋਲ ਸਭ ਕੋਲ ਜਾ ਕੇ ਆਏ ਨਾ ਤੇ ਮੇਰੀ ਧੀ ਕੋਲ ਪੋਤੇ ਨਾ ਮੇਰੀ ਨੂੰਹ ਕੋਲ ਪੋਤਾ ਖੋ ਸਤਨਾਮ ਦੋਨੇ ਪਾਸੇ ਹੀ ਸੰਤਾਨ ਖਾਲੀ ਹੈ ਨਾ ਤੇ ਪੁੱਤ ਦੇ ਘਰ ਪੁੱਤ ਹੋਇਆ ਨਾ ਧੀ ਦੇ ਘਰ ਜਵਾਈ ਦੇ ਘਰ ਪੁੱਤ ਹੋਇਆ ਹੁਣ ਇਹ ਰਾਣੀ ਉਹ ਗੱਲਾਂ ਦੱਸ ਰਹੀ ਹੈ ਜੀ ਆਹ ਮੇਰੀ ਧੀ ਤੇ ਆਹ ਮੇਰੀ ਨੂੰਹ ਦੋਨਾਂ ਦੀ ਗੋਦ ਸਖਣੀ ਹੈ ਭਾਤ ਅਨੇਕਾਂ ਦਾ ਕੇ ਭਗਵਾਨ ਸੁਦਾ ਸਮ ਸਵਾਦਤ ਆਨੰਦ ਪਾਈ ਮਾਤਾ ਗੁਜਰ ਕੌਰ ਕੇ ਜੀ ਜੀ ਫਿਰ ਗੋਬਿੰਦ ਰਾਏ ਨੂੰ ਮਿਲ ਕੇ ਤੁਸੀਂ ਕੀ ਲੈਣਾ ਜਾਣ ਕੇ ਪੁੱਛਦੇ ਮਾਤਾ ਜੀ ਕਹਿੰਦੇ ਜੀ ਅਸੀਂ ਮੰਗਣਾ ਚਾਹੁੰਦੇ ਹਾਂ ਸਾਨੂੰ ਪੁੱਤਰ ਦੀ ਦਾਤ ਦੇ ਦਿਓ ਸੁਣਿਆ ਉਹ ਜਦ ਵੀ ਹੱਸ ਕੇ ਕਿਸੇ ਨੂੰ ਕੁਝ ਕਹਿ ਦਿੰਦੇ ਨੇ ਉਹਨਾਂ ਦੇ ਬੋਲ ਸੱਚ ਹੁੰਦੇ ਨੇ ਆਖੋ ਸਤਨਾਮ ਇਸ ਕਰਕੇ ਅਸੀਂ ਵੇਖਣਾ ਚਾਹੁੰਦੇ ਹਾਂ ਦਰਸ਼ਨ ਕਰਨੇ ਚਾਹੁੰਦੇ ਹਾਂ ਹੋ ਸਕਿਆ ਤੇ ਮਾਤਾ ਜੀ ਸਾਡੀ ਤੁਸੀਂ ਸਹਾਇਤਾ ਕਰਿਓ ਅਰਦਾਸ ਹੈ ਸਾਡੀ ਉਹਨਾਂ ਦੇ ਚਰਨਾਂ ਵਿੱਚ ਅਸੀਂ ਪਕਵਾਨ ਲੈ ਕੇ ਆਈਆਂ ਟੋਕਰਿਆਂ ਤੇ ਟੋਕਰੇ ਮਠਿਆਈਆਂ ਤੇ ਭਰੇ ਸੀ ਸਾਰੇ ਟੋਕਰੇ ਵਿਹੜੇ ਵਿੱਚ ਉਤਾਰ ਦਿੱਤੇ ਸ਼੍ਰੀ ਗੁਜਰੀ ਨਿਜ ਸੇਵਕ ਭੇਜ ਕੇ ਖੇਲਤ ਆਪਣੇ ਪਾਸ ਬੁਲਾਏ ਮਾਤਾ ਗੁਜਰ ਕੌਰ ਜੀਆਂ ਨੇ ਉਸੇ ਵੇਲੇ ਸੇਵਾਦਾਰ ਨੂੰ ਕੋਲ ਬੁਲਾਇਆ ਆਖਣ ਲੱਗੇ ਬੇਟਾ ਜਾਓ ਗੰਗਾ ਦੇ ਕਿਨਾਰੇ ਤੋਂ ਚੱਲੇ ਹੋਏ ਨੇ ਗੋਬਿੰਦ ਰਾਏ ਰਸਤੇ ਚ ਆਉਂਦੇ ਹੋਣੇ ਸਿੱਧਾ ਘਰ ਨੂੰ ਲੈ ਆਓ ਆਖੋ ਸਤਨਾਮ ਅੰਤਰਗਾਮੀ ਨੇ ਮਾਤਾ ਜੀ ਸਭ ਕੁਝ ਜਾਣਦੇ ਨੇ ਪੁੱਤ ਕਿੱਥੋਂ ਚੱਲੇ ਆ ਇਸ ਟਾਈਮ ਕਿੱਥੇ ਪਏ ਨੇ ਕਿੱਥੇ ਨੇ ਉਹ ਐਵੇਂ ਉਹ ਆਮ ਕੋਈ ਮਾਤਾ ਨਹੀਂ ਸਰਹੰਦ ਦੀ ਧਰਤੀ ਤੇ ਠੰਡੇ ਬੁਰਦ ਵਿੱਚ ਆਪਣੇ ਲਾਲਾ ਨਾਲ ਸ਼ਹੀਦੀ ਪਾਉਣ ਵਾਲੀ ਮਾਂ ਕੋਈ ਆਮ ਨਹੀਂ ਜੋ ਦਸ਼ਵੇਸ਼ ਦੀ ਮਾਂ ਹੈ ਨਮਸਕਾਰ ਉਸ ਮਾਤਾ ਨੂੰ ਮਾਤਾ ਜੀ ਨੇ ਸੇਵਾਦਾਰ ਭੇਜਿਆ ਸੇਵਾਦਾਰ ਭੱਜਿਆ ਜਾਵੇ ਉੱਧਰ ਗੋਬਿੰਦ ਰਾਜ ਦੀ ਹੌਲੀ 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 ਸਾਥੀਆਂ ਨਾਲ ਰੌਲਾ ਪਾਉਂਦੇ ਤੁਰੇ ਆਉਂਦੇ ਨੇ ਮਾਮਾ ਜੀ ਨੂੰ ਆ ਕੇ ਬੇਨਤੀ ਕੀਤੀ ਕਹਿੰਦੇ ਘਰੇ ਸੰਗਤ ਆਈ ਹੈ ਗੋਬਿੰਦ ਰਾਜ ਨੂੰ ਮਿਲਣ ਵਾਸਤੇ ਇਹਨਾਂ ਨੂੰ ਮਿਲਣਾ ਚਾਹੁੰਦੇ ਨੇ ਬਾਲਕ ਸ਼ਾਹਾਂ ਕੇ ਸੰਗ ਲੈ ਸਮ ਗੋਬਿੰਦ ਕੇ ਗੁਰ ਗੋਬਿੰਦ ਗਾਏ ਹੁਣ ਗੋਬਿੰਦ ਰਾਏ ਦੀ ਆਪਣੇ ਸਾਥੀਆਂ ਨੂੰ ਕਹਿੰਦੇ ਓਏ ਤੁਸੀਂ ਮੇਰੇ ਨਾਲ ਜਾਣਾ ਹੈ ਕਹਿੰਦੇ ਹਾਂਜੀ ਹੱਸ ਕੇ ਕਹਿੰਦੇ ਹੁਲੀਏ ਤੇ ਵੇਖੋ ਆਪਣੇ ਕਿਹੋ ਜਿਹੇ ਬਣਾਏ ਆਖੋ ਸਤਨਾਮ ਐਦਾਂ ਦੇ ਹਾਲਾਤ ਵੇਖ ਕੇ ਆਪਾਂ ਨੂੰ ਕੌਣ ਆਖੂ ਵੀ ਇਹ ਗੁਰੂ ਪੁੱਤਰ ਨੇ ਜਾਓ ਆਪੋ ਆਪਣੇ ਘਰੇ ਨਾ ਧੋ ਕੇ ਆਓ ਕਿਉਂਕਿ ਰੇਤੇ ਨਾਲ ਭਰੇ ਨੇ ਕੇਸ ਭਰੇ ਨੇ ਪਾਣੀ ਨਾਲ ਗਿੱਲੇ ਹੋਏ ਫਿਰਦੇ ਸੀ ਹੁਣ ਗੋਬਿੰਦ ਰਾਏ ਜੀ ਤੇ ਸਿੱਧੇ ਸਾਧੇ ਉਹ ਤੇ ਪਰਵਾਹ ਹੀ ਨਹੀਂ ਕਿਸੇ ਦੀ ਕਰਦੇ ਕੁਛ ਬੱਚੇ ਘਰਾਂ ਨੂੰ ਚਲੇ ਗਏ ਕੁਝ ਨੇ ਜਿੱਦ ਕੀਤੀ ਨਾਲ ਜਾਣਾ ਕਹਿੰਦੇ ਹੌਲੀ ਹੌਲੀ ਚੱਲਦੇ ਚੱਲਦੇ ਘਰ ਦੇ ਦਰਵਾਜ਼ੇ ਤੇ ਆ ਗਏ ਅੰਕ ਬਹੀਨ ਮਯੰਕ ਬਣਿਓ ਮੁਖ ਮਾਤ ਕੇ ਅੰਕ ਮੋਹ ਬੈਠ ਸੁਹਾਏ ਨਾਲ ਇਸ਼ਨਾਨ ਕੀਤਾ ਤਾਂ ਕੱਪੜਿਆਂ ਦੀ ਪਰਵਾਹ ਆਏ ਨੀ ਆ ਕੇ ਮਾਤਾ ਜੀ ਦੀ ਗੋਦ ਵਿੱਚ ਬਹਿ ਗਏ ਪਲਗੇ ਕਹਿੰਦੇ ਮਾਤਾ ਜੀ ਯਾਦ ਕੀਤਾ ਸੀ ਮਾਤਾ ਗੁਜਰ ਕੌਰ ਕਹਿੰਦੇ ਹਾਂ ਪੁੱਤ ਮੈਂ ਹੁਣੇ ਚੇਤੇ ਕੀਤਾ ਹੁਣੇ ਸੇਵਕ ਭੇਜਿਆ ਸੀ ਜਿਉਂ ਅਦਿੱਤੀ ਕਰ ਪ੍ਰੇਮ ਮਹਾ ਸੁਤ ਪਾਵਨ ਕੋ ਦੁਲਰਾਏ ਬਿਠਾਏ ਮਾਤਾ ਜੀ ਆਪਣੇ ਕਰ ਕਮਲਾਂ ਨਾਲ ਗੋਬਿੰਦ ਰਾਏ ਜੀ ਦੇ ਕੇਸਾਂ 'ਚ ਹੱਥ ਫੇਰਦੇ ਨੇ ਮੁਖੜੇ ਤੇ ਹੱਥ ਫੇਰਦੇ ਕਿਉਂਕਿ ਪਾਣੀ ਨਾਲ ਗਿੱਲੇ ਹੋਏ ਨੇ ਥੋੜਾ ਜਿਹਾ ਸੁੱਕਿਆ ਪਾਣੀ ਰਹਿੰਦਾ ਮੁੱਖ ਸਾਫ਼ ਕਰਦੇ ਨੇ ਕਹਿੰਦੇ ਜਿਵੇਂ ਅਦਿੱਤੀ ਨੇ ਬਾਵਨ ਨੂੰ ਗੋਦ 'ਚ ਬਿਠਾਇਆ
ਜਿਹੜਾ ਅਵਤਾਰ ਹੋਇਆ ਨਾ ਬਾਬਨ, ਉਹਦੀ ਮਾਤਾ ਦਾ ਨਾਂ ਸੀ ਅਦਿਤੀ। ਦੁਨੀਆਂ ਵਿੱਚ ਜੇ ਪਿਆਰ ਦੀ ਮਿਸਾਲ ਕਰੀਏ, ਸਭ ਤੋਂ ਵੱਧ ਮਾਂ ਅਦਿਤੀ ਨੇ ਆਪਣੇ ਪੁੱਤ ਬਾਬਨ ਨੂੰ ਪਿਆਰ ਕੀਤਾ। ਇੱਥੇ ਭਾਵੇਂ ਹਿੰਦੁਸਤਾਨ ਵਿੱਚ ਕੋਈ ਪੰਜ ਮਤਾਵਾਂ ਦੀ ਗੱਲ ਕਰੇ, ਕੋਈ ਸੱਤ ਮਤਾਵਾਂ ਦੀ ਗੱਲ ਕਰੇ, ਪਰ ਬਾਬਨ ਦੀ ਮਾਤਾ ਤੋਂ ਵੱਧ ਕੇ ਜੱਗ ਤੇ ਕਿਸੇ ਮਾਂ ਨੇ ਲਾੜ ਨਹੀਂ ਲੜਾਇਆ। ਉਹ ਮਾਂ ਮੋਹ ਚ ਸੀ ਤੇ ਇਹ ਮਾਂ ਪ੍ਰੇਮ ਦੇ ਵਿੱਚ ਹੈ। ਮੋਹ ਕਰਨ ਵਾਲੀਆਂ ਮਾਵਾਂ ਆਪਣੇ ਬੱਚਿਆਂ ਦਾ ਫਿਊਚਰ ਖਤਰੇ ਚ ਪਾ ਲੈਂਦੀਆਂ, ਕਿਉਂਕਿ ਉਹ ਬੱਚਿਆਂ ਨੂੰ ਵਧਣ ਨਹੀਂ ਦਿੰਦੀਆਂ, ਆਪਣੇ ਤੱਕ ਸੀਮਤ ਰੱਖਦੀਆਂ, ਡੋਰੀਆਂ ਖਿੱਚ ਕੇ ਰੱਖਦੀਆਂ ਨੇ। ਜਿੰਨਾ ਮਾਵਾਂ ਨੂੰ ਬੱਚਿਆਂ ਨਾਲ ਪਿਆਰ ਹੈ, ਮੋਹ ਨਹੀਂ। ਬਈ ਉਹਨਾਂ ਦੇ ਪੁੱਤ ਤਰੱਕੀਆਂ ਕਰਦੇ, ਉਹਨਾਂ ਨੂੰ ਪਤਾ ਹੈ ਜਦੋਂ ਸਾਡੇ ਤੋਂ ਦੂਰ ਹੋਏਗਾ ਤੇ ਕਾਮਯਾਬੀ ਉਦੋਂ ਹੋਣਾ ਹੈ। ਜਦੋਂ ਤੱਕ ਸਾਡੇ ਆਲੇ ਦੁਆਲੇ ਚੌਗਿਰਦੇ ਘੁੰਮਦਾ ਰਹੇਗਾ, ਇਹ ਕੁਛ ਨਹੀਂ ਕਰ ਸਕਦਾ। ਖਾ ਲਿਆ, ਪੀ ਲਿਆ, ਸੌ ਲਿਆ, ਹੰਢਾ ਲਿਆ, ਬਸ ਆਹੀ ਜ਼ਿੰਦਗੀ ਆ। ਸਤਨਾਮ, ਆਹੀ ਹਾਲਾਤ ਨੇ। ਮਾਤਾ ਗੁਜਰ ਕੌਰ ਜੀ ਪ੍ਰੇਮ ਕਰਦੇ ਨੇ, ਮੋਹ ਨਹੀਂ ਕਰਦੇ। ਗੋਬਿੰਦ ਰਾਏ ਜੀ ਦੇ ਨਾਲ ਹੱਸਦੇ ਨੇ, ਕਹਿੰਦੇ ਪੁੱਤ ਮੇਰਾ ਘੁੰਮਿਆ ਆ। ਅੱਗੋਂ ਹੱਸ ਕੇ ਕਹਿੰਦੇ ਹਾਂ ਮਾਂ, ਮੈਂ ਤੇ ਬੇੜੀ ਦਾ ਸੌਦਾ ਵੀ ਕਰਿਆ ਆ। ਆਖੋ ਸਤਨਾਮ, ਜਿਹੜੀ ਬੇੜੀ ਵਿੱਚ ਘੁੰਮਣ ਗਏ, ਮਾਤਾ ਮੈਂ ਉਹ ਬੇੜੀ ਪਾਣੀ ਚ ਵਾੜਦੀ, ਕਿਨਾਰੇ ਨੀ ਲੈ ਕੇ ਆਇਆ। ਤੋਤਲੀ ਆਵਾਜ਼ ਨਾਲ ਗੱਲ ਕਰਦੇ ਨੇ, ਮਾਤਾ ਜੀ ਦੀ ਗੋਦ ਵਿੱਚ ਬੈਠੇ ਹੋਏ। ਮਾਤਾ ਕਹਿੰਦੇ ਫੇਰ ਮੈਂ ਕਹਾਇਆ ਪਹਿਲਾਂ ਬੇੜੀ ਮੈਨੂੰ ਦੇ ਦਿਓ, ਮੈਂ ਤਾਂ ਲੈ ਕੇ ਆਊ। ਮਾਤਾ ਜੀ ਉਹ ਬੁਲਾਣੇ ਦਾ ਪਿਤਾ ਮਿੰਨਤਾਂ ਕਰਦਾ ਸੀ, ਕਿਸ਼ਤੀ ਮੋੜ ਲਿਆ ਭਾਈ ਤੇਰੀ ਕੱਲ ਤੋਂ। ਆਖੋ ਸਤਨਾਮ, ਹੁਣ ਔਰਤਾਂ ਕੋਲ ਬੈਠੀਆਂ ਸੁਣ ਕੇ ਹੱਸ ਰਹੀਆਂ ਨੇ, ਉਹ ਹੈਰਾਨ ਨੇ। ਉਮਰ ਛੋਟੀ, ਗੱਲਾਂ ਵੱਡੀਆਂ ਹੋ ਰਹੀਆਂ ਨੇ। ਤੇਰਤ ਹੀ ਤਤਕਾਲ ਦਰਿਆ ਗਨ ਸਾਤ ਅਦਾਬ ਕੇ ਹਾਥਨ ਬੰਦੇ। ਉਸੇ ਵੇਲੇ ਜਦੋਂ ਬਚਨਾਂ ਨੂੰ ਸੁਣਿਆ, ਕੋਲ ਬੈਠੀਆਂ ਭਾਗਾਂ ਵਾਲੀਆਂ ਔਰਤਾਂ ਨੇ ਸਤਿਗੁਰਾਂ ਦੇ ਲਟਕਦੇ ਚਰਨਾਂ ਨੂੰ ਫੜਿਆ ਤੇ ਮੱਥੇ ਨਾਲ ਲਾ ਲਿਆ। ਹੁਣ ਗੁਰੂ ਦਸ਼ਮੇਸ਼ ਜੀਆਂ ਦੇ ਚਰਨ ਦੇ ਰੇਤੇ ਨਾਲ ਭਰੇ ਸੀ, ਕੋਈ ਰੇਤਾ ਨਹੀਂ ਸੀ, ਉੱਤੇ ਕਹਿ ਲਓ ਕਮਲ ਫੁੱਲ ਦਾ ਧੂੜਾ ਸੀ। ਬਸ ਚਰਨਾਂ ਤੇ ਲਾਈ ਧੂੜ, ਉਹ ਨਿਹਾਲ ਹੋ ਗਈਆਂ। ਮਾਨ ਮਹਾ ਮਹਿਮਾ ਗੁਰ ਕੇ ਪਦ ਪੰਕਜ ਸੀਸ ਨਿਵਾਏ ਸੋ ਬੰਦੇ। ਮਾਤਾ ਜੀ ਕਹਿੰਦੇ ਪੁੱਤ, ਇਹ ਤੁਹਾਨੂੰ ਮਿਲਣ ਆਈਆਂ ਨੇ ਔਰਤਾਂ। ਗੋਬਿੰਦ ਰਾਏ ਜੀ ਉਹਨਾਂ ਵੱਲ ਵੇਖੀ ਜਾਂਦੇ ਨੇ, ਮੁਸਕਰਾ ਰਹੇ ਨੇ, ਕੁਛ ਨਹੀਂ ਬੋਲਦੇ। ਉਹ ਆਪਣੇ ਆਪਣੇ ਦੁੱਖ ਦੱਸਦੀਆਂ ਨੇ। ਲੋਚਨ ਲਾਭ ਬਿਲੋਕਤ ਰੂਪ ਜਿਸੇ ਪ੍ਰਭ ਕੇ ਸਭ ਹੈ ਨਰ ਬੰਦੇ। ਗੋਬਿੰਦ ਰਾਏ ਜੀ ਵੱਲ ਉਹ ਅੱਖ ਭਰ ਭਰ ਤੱਕਦੀਆਂ ਨੇ, ਕਿਉਂਕਿ ਇੰਨਾ ਸੋਹਣਾ ਮੁਖੜਾ ਦੁਨੀਆਂ ਤੇ ਕਿਸੇ ਦਾ ਨਹੀਂ ਹੋਇਆ। ਉਹ ਜਿਨ੍ਹਾਂ ਨੂੰ ਵੇਖ ਵੇਖ ਕੋਈ ਰਾਜੀ ਨਹੀਂ ਰਿਹਾ। ਸਤਨਾਮ, ਉਹ ਜਿੰਨਾ ਪਰਿਵਾਰ ਬੈਠਾ ਸੀ, ਮੰਗਾਂ ਮੰਗਣ ਆਏ ਸੀ, ਉਹ ਇਹੀ ਸੋਚੀ ਜਾਂਦੇ ਸਾਨੂੰ ਪੁੱਤ ਮਿਲ ਜੇ ਤੇ ਗੋਬਿੰਦ ਰਾਏ ਵਰਗਾ ਆਹੀ ਮਿਲ ਜਾਣ ਸਾਨੂੰ, ਕਿਉਂਕਿ ਸਤਿਗੁਰਾਂ ਨੇ ਮਨ ਮੋਹ ਲਿਆ ਨਾ, ਸਭ ਦਾ ਮਨ ਖਿੱਚ ਲਿਆ। ਦੇਖਤ ਹੈ ਜਲ ਮੈਂ ਥਲ ਮੈਂ ਰੁਜ਼ਗਾਰ ਕੋ ਦੇਤ ਕਰੇ ਨਹਿ ਬੰਦੇ। ਕਵੀ ਜੀ ਕਹਿੰਦੇ ਐਸੇ ਨੇ ਮੇਰੇ ਸਤਿਗੁਰ, ਜਲ ਮੈਂ ਥਲ ਮੈਂ ਰੁਜ਼ਗਾਰ ਦੇਤ ਸਭ ਬੰਦੇ। ਕਹਿੰਦੇ ਸਭ ਨੂੰ ਰੋਜੀ ਦੇਣ ਵਾਲੇ ਨੇ, ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਪਾਲਦੇ ਨੇ, ਸਾਰੀ ਸ੍ਰਿਸ਼ਟੀ ਪਾਲਦੇ ਨੇ, ਉਹ ਸਭ ਬਾਰੇ ਸੋਚਦੇ ਨੇ। ਗੁਰੂ ਸਾਹਿਬ ਚੁੱਪ ਕਰਕੇ ਬੜੇ ਗੰਭੀਰ ਹੋ ਗਏ। ਗੰਭੀਰ ਤੋਂ ਭਾਵ ਇੰਨੇ ਚੁੱਪ, ਇੰਨੇ ਸੀਰੀਅਸ ਨੇ, ਲੱਗਦਾ ਕਿਸੇ ਫਿਕਰ ਚ ਬੈਠੇ ਨੇ। ਕਦੇ ਔਰਤਾਂ ਵੱਲ ਵੇਖ ਲੈਂਦੇ, ਕਦੇ ਮਾਤਾ ਜੀ ਦਾ ਮੁਖੜਾ ਵੇਖ ਰਹੇ ਨੇ, ਸਾਰੇ ਚੁੱਪ ਕਿਉਂ ਨੇ। ਸ਼ਾਹੋ ਮਹਾ ਤਨਵਾਨਨ ਕੀ ਇਹੋ ਨਾਰ ਅਹੈ ਸੁਤ ਤੇਰੀ ਹੈ ਸੰਗਤ। ਮਾਤਾ ਜੀ ਨੂੰ ਸਤਿਗੁਰ ਪੁੱਛਦੇ ਨੇ, ਮਾਂ ਇਹ ਹੈ ਕੌਣ ਨੇ? ਬੜੀ ਮਿੱਠੀ ਜੀ ਆਵਾਜ਼ ਵਿੱਚ ਮਾਤਾ ਜੀ ਕਹਿੰਦੇ, ਪੁੱਤ ਨਾਲ ਦੇ ਇਲਾਕੇ ਦੇ ਸ਼ਾਹੂਕਾਰ ਦੀ ਇਹ ਪਤਨੀ ਹੈ, ਆ ਧੀ ਹੈ, ਆ ਨੂੰਹ ਹੈ, ਇਹ ਸਾਰਾ ਪਰਿਵਾਰ ਹੈ, ਇਹ ਤੁਹਾਡੇ ਸੇਵਕ ਹਨ। ਭਾਉ ਕਰੈ ਗੁਰ ਕੇ ਸਿੱਖ ਇਹ ਸਭ ਧਾਰ ਰਿਦੇ ਅਨੁਰਾਗ ਉਮੰਗਤ। ਬੇਟਾ ਤੁਹਾਡੇ ਕੋਲੋਂ ਕੁਝ ਮੰਗਣ ਆਏ ਨੇ। ਗੋਬਿੰਦ ਰਾਏ ਹੱਸ ਕੇ ਕਹਿੰਦੇ, ਮਾਤਾ ਮੈਂ ਤੇ ਅਜੇ ਆਪ ਤੁਹਾਡੇ ਤੋਂ ਮੰਗਦਾ, ਮੈਂ ਕੀ ਦੇ ਸਕਦਾ। ਆਖੋ ਸਤਨਾਮ, ਇਹ ਬਚਨ ਬਹੁਤ ਵੱਡਾ ਸੀ। ਹੁਣ ਸੁਣਨ ਵਾਲੇ ਜਾਣਗੇ ਵੀ ਇਹ ਗੱਲ ਕੋਈ ਬੱਚਾ ਨਹੀਂ ਬੋਲ ਸਕਦਾ। ਬੱਚਾ ਸਾਰੀ ਜ਼ਿੰਦਗੀ ਨਹੀਂ ਕਹਿੰਦਾ ਮਾਂ ਬਾਪ ਤੋਂ ਖਾ ਪੀ ਕੇ ਵੀ ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ। ਪਤਾ ਕੀ ਬੋਲਦੇ? ਮਾੜੀ ਜੀ ਗੱਲ ਹੋ ਜੇ, ਕਿਤੇ ਵਿਆਹ ਵੀ ਹੋ ਜੇ ਨਾ, ਚਾਰ ਕੁ ਮਹੀਨਿਆਂ ਬਾਅਦ ਮਾਂ ਨੂੰ ਪੁੱਛਦੇ ਨੇ, ਮੈਂ ਦੇਣਾ ਤੇਰਾ ਕੁਛ? ਕਿਉਂ ਚਿੜਚਿੜ ਕਰਦੀ ਹੈ? ਕਿਉਂ ਸਾਡੇ ਤੇ ਰੋਹ ਮਾਰਦੀ? ਤੂੰ ਲੱਗਦੀ ਸਾਡੀ ਕੀ ਹੈ? ਪਰੇਸ਼ਾਨ ਨਾ ਕਰ, ਚੱਲ ਬਾਹਰ ਕਰ ਦੋ। ਇਹ ਅੱਜ ਦੇ ਅਸੂਲ ਨੇ ਨਾ ਜੀ। ਪਰ ਇਹ ਗੱਲ ਕੌਣ ਕਹਿ ਸਕਦਾ? ਅੱਜ ਦੇ ਸਮੇਂ ਚ ਲੱਖਾਂ ਪੁੱਤਾਂ ਦੇ ਵਿੱਚੋਂ ਕੋਈ ਪੰਜ ਚਾਰ ਹੋਣਗੇ, ਵਿਆਹ ਹੋਵੇ ਨਾ ਹੋਵੇ, ਜਿਹੜੇ ਕਹਿੰਦੇ ਸਾਨੂੰ ਮਾਂ ਚਾਹੀਦੀ, ਸਾਨੂੰ ਕੀਮਤ ਨਹੀਂ ਚਾਹੀਦੀ, ਪਦਾਰਥ ਨਹੀਂ ਚਾਹੀਦੀ, ਪ੍ਰੋਪਰਟੀ ਨਹੀਂ ਚਾਹੀਦੀ, ਸਾਨੂੰ ਜੇ ਚਾਹੀਦੀ ਤੇ ਮਾਂ ਦਾ ਪਿਆਰ ਚਾਹੀਦਾ।
ਹੁਣ ਮਾਤਾ ਗੁਜਰ ਕੌਰ ਜੀਆਂ ਨੂੰ ਪੁੱਛਦੇ ਨੇ, ਕਹਿੰਦੇ ਮਾਂ ਮੈਂ ਕੀ ਦੇ ਸਕਦਾ, ਮੈਂ ਤੇ ਤੁਹਾਡੇ ਤੋਂ ਲੈਣਾ ਸਾਰਾ ਕੁਝ, ਮੇਰੇ ਕੋਲ ਮੰਗਣ ਕਿਉਂ ਆਏ ਨੇ। ਆਨ ਕੇ ਸੇਵਨ ਠਾਨਤ ਹੈ, ਮਨ ਕਾਮਨ ਕੋ ਤੁਮ ਤੇ ਨਿਤ ਮੰਗਤ। ਤੇ ਫੇਰ ਅੱਗੋਂ ਮਾਤਾ ਜੀ ਕਹਿੰਦੇ, ਪੁੱਤ ਇਹ ਤੇਰੇ ਬਿਨਾਂ ਕਿਸੇ ਨੂੰ ਮੰਨਦੇ ਨਹੀਂ, ਇਹ ਤੇਰੇ ਬਿਨਾਂ ਕਿਸੇ ਨੂੰ ਯਾਦ ਨਹੀਂ ਕਰਦੇ, ਸਤਿਗੁਰ ਵੀ ਪਰਖਦੇ ਨੇ। ਕਹਿੰਦੇ ਨਹੀਂ ਮਾਤਾ, ਕਈ ਥਾਵਾਂ ਤੇ ਗਏ ਹੋਣੇ, ਮੱਥੇ ਟੇਕਦੇ ਫਿਰਦੇ ਹੋਣੇ, ਕਿਉਂਕਿ ਉਹ ਦਸ਼ਮੇਸ਼ ਪਿਤਾ ਨੇ, ਪੰਥ ਦੇ ਵਾਲੀ ਨੇ, ਪੁੱਛ ਰਹੇ ਨੇ, ਵੇਖ ਰਹੇ ਨੇ, ਕਿਤੇ ਦਰ ਦਰ ਤੇ ਟੱਕਰਾਂ ਮਾਰਨ ਵਾਲੇ ਤੇ ਨਹੀਂ, ਕਿਉਂਕਿ ਰੱਬ ਨਾਲ ਆਸ਼ਕੀ ਕਰਨ ਵਾਲੇ ਕਦੇ ਦਰ ਦਰ ਨਹੀਂ ਫਿਰਦੇ, ਇੱਕ ਨਾਲ ਪ੍ਰੀਤ ਲਾਉਣ ਵਾਲੇ, ਨਿਭਾਉਣ ਵਾਲੇ ਉਹ ਦਰ ਦਰ ਟੱਕਰਾਂ ਨਹੀਂ ਮਾਰਦੇ। ਅੱਗੋਂ ਔਰਤਾਂ ਹੱਥ ਜੋੜ ਕੇ ਬੋਲੀਆਂ, ਨਾ ਕਿਤੇ ਗਏ ਨਾ ਤੁਹਾਡੇ ਬਿਨਾਂ ਕਿਤੇ ਜਾਣਾ, ਆਖੋ ਸਤਨਾਮ ਮਾਲਕਾ, ਸਾਡੀ ਤੇ ਉਮੀਦ ਤੇਰੇ ਤਾਈ ਹੈ, ਤੁਸੀਂ ਕਿਰਪਾ ਕਰੋ ਜਾਂ ਨਾ ਕਰੋ। ਆਨ ਉਪਾਇਨ ਕੋ ਅਰਪੈ, ਜਸ ਗਾਵਤ ਹੈ ਆਪਣੇ ਵਿੱਚ ਪੰਗਤ। ਉਸ ਵੇਲੇ ਇਸ਼ਾਰਾ ਕੀਤਾ ਮਾਤਾ ਜੀ ਨੇ, ਪੁੱਤ ਤੇਰੇ ਲਈ ਖਿਡੌਣੇ ਲੈ ਕੇ ਆਏ, ਭੇਟਾਂ ਲੈ ਕੇ ਆਏ, ਬੱਚਿਆਂ ਨੂੰ ਪ੍ਰੋਪਰਟੀ ਕੀ ਸਭ ਤੋਂ ਵੱਧ ਪਿਆਰੀ ਲੱਗਦੀ, ਆਹੀ ਪ੍ਰੋਪਰਟੀ, ਉਹਨਾਂ ਦੀ ਛੋਟੇ ਛੋਟੇ ਖਿਡੌਣੇ, ਆਹੀ ਉਹਨਾਂ ਦੀ ਵਿਰਾਸਤ ਆ, ਆਹੀ ਉਹਨਾਂ ਦੀ ਜ਼ਿੰਦਗੀ ਹੈ। ਗੋਬਿੰਦ ਰਾਏ ਜੀ ਨੇ ਖਿਡੌਣਿਆਂ ਦੀ ਤਰਫ ਵੇਖਿਆ ਪਰ ਮਨ ਜਾ ਨਹੀਂ ਲਾਇਆ, ਚੁੱਪ ਨੇ। ਕਹਿੰਦੇ ਮਾਤਾ ਜੀ ਮੰਗਣ ਕੀ ਆਏ ਨੇ? ਅੱਗੋਂ ਮਾਤਾ ਜੀ ਕਹਿੰਦੇ, ਪੁੱਤ ਤੁਹਾਡੀ ਰਸਨਾ ਤੋਂ ਬਚਨ ਸੁਣਨੇ ਆਏ ਨੇ, ਇਹਨਾਂ ਨੂੰ ਬਚਨ ਕਰ ਦਿਓ, ਪੁੱਤ ਹੋ ਜੇ। ਅੱਗੋਂ ਹੱਸ ਕੇ ਕਹਿੰਦੇ, ਮਾਂ ਜੀ ਮੈਂ ਵੀ ਪੋਤੀ ਆ, ਆਖੋ ਸਤਨਾਮ, ਅਜੇ ਤੇ ਮੈਂ ਆਪ ਬੱਚਾ, ਮੈਂ ਇਹਨਾਂ ਨੂੰ ਕੀ ਬਚਨ ਕਰ ਸਕਦਾ। ਕਿਉਂ ਟਾਲ ਰਹੇ ਨੇ ਸਤਿਗੁਰ? ਪੂਰਾ ਸਾਧੂ ਹੋਵੇ, ਪੂਰਾ ਸਤਿਗੁਰ ਹੋਵੇ, ਛੇਤੀ ਛੇਤੀ ਬਾਂਹ ਵੀ ਕਿਸੇ ਦੀ ਫੜਦੇ, ਜੋ ਬਾਂਹ ਫੜ ਲੈਣ, ਜੋ ਮਰਜ਼ੀ ਹੋ ਜੇ ਫਿਰ ਬਾਂਹ ਨਹੀਂ ਛੱਡਦੇ, ਆਖੋ ਸਤਨਾਮ, ਪਹਿਲਾਂ ਫੜਦੇ ਨਹੀਂ, ਜੇ ਬਾਂਹ ਫੜੀ ਹੋਈ ਤੇ ਲਾਜ ਰੱਖਦੇ ਨੇ, ਬਾਹੇ ਗਹੇ ਕੀ ਲਾਜ ਰੱਖ, ਗੋਬਿੰਦ ਦੱਸ ਤੁਹਾਰ। ਇਹ ਦਾਤਾ ਜੇ ਤੂੰ ਬਾਂਹ ਫੜ ਲਏ ਤੇ ਤੂੰ ਲਾਜ ਰੱਖ ਦੇ, ਅਸੀਂ ਤੇਰੇ ਸੇਵਕਾਂ, ਸਾਡੀ ਵੀ ਰੱਖ ਲੈ। ਗੋਬਿੰਦ ਰਾਏ ਜੀ ਵੱਲ ਵੇਖ ਵੇਖੋ ਹੈਰਾਨ ਨੇ, ਕਦੇ ਉਮਰ ਛੋਟੀ ਗੱਲਾਂ ਵੱਡੀਆਂ ਨੇ। ਹੁਣ ਮਨ ਵਿੱਚ ਸਤਿਗੁਰਾਂ ਦੇ ਤਰਸ ਵੀ ਆਉਂਦਾ ਪਰ ਛੇਤੀ ਜਵਾਬ ਨਹੀਂ ਦਿੰਦੇ। ਯੋ ਰੁਖ ਮਾਤ ਕੋ ਜਾਨ ਦਰਿਆ, ਅਨੁਕੂਲ ਸੋ ਆਪਣੇ ਹੈ ਮਨ ਭਾਈ। ਹੁਣ ਸਤਿਗੁਰ ਦੀ ਜਾਣਦੇ ਨੇ ਸਾਡੀ ਮਾਤਾ ਜੀ ਦਾ ਰੁੱਖ ਇਹਨਾਂ ਦੀ ਤਰਫ ਜ਼ਿਆਦੇ ਝੁਕਾਵਾ ਹੈ। ਜੇ ਮਾਤਾ ਜੀ ਸਹਿਮਤ ਨੇ, ਗੋਬਿੰਦ ਰਾਏ ਜੀ, ਫਿਰ ਸਾਨੂੰ ਕੀ ਫਰਕ ਹੈ? ਮਾਨੀ ਮਨ ਸੋਚਦੇ ਨੇ, ਚਲੋ ਕੋਈ ਗੱਲ ਨੀ, ਜੇ ਇਹ ਮੰਗਣ ਆਏ ਨੇ, ਮੰਗ ਵੀ ਪੂਰੀ ਕਰਾਂਗੇ, ਪਰ ਅੱਗੇ ਰੌਲਾ ਵੀ ਕਿਸੇ ਕੋਲ ਨਾ ਪਾਉਣਾ। ਇਹ ਨਾ ਹੋਵੇ ਇੱਕ ਦਾ ਵਰ ਪੂਰਾ ਹੋ ਗਿਆ ਤੇ ਉਹ 20 ਨੂੰ ਲੈ ਕੇ ਆ ਜੇ। ਸਤਿਗੁਰ ਤੇ ਇਹਨਾਂ ਚੀਜ਼ਾਂ ਤੋਂ ਚੱਲਦੇ ਨੇ, ਦੂਰ ਰਹਿੰਦੇ ਨੇ, ਤੇ ਬੰਦਗੀ ਵਾਲੇ ਸਾਧੂ ਰੱਬ ਦੇ ਪਿਆਰ ਛੁਪਦੇ ਕਿਉਂ ਨੀ, ਉਹਨਾਂ ਨੂੰ ਪਤਾ ਹੈ। ਅੱਜ ਪ੍ਰਗਟ ਹੋ ਗਏ, ਦੁਨੀਆਂ ਨੇ ਪੈਰਾਂ ਤੇ ਮੱਥਾ ਟੇਕ ਟੇਕ ਭਗਤੀ ਖਤਮ ਕਰ ਦੇਣੀ। ਆਖੋ ਸਤਨਾਮ, ਨਾ ਕਿਸੇ ਨੂੰ ਦਿੱਤਾ ਖਾਲੀ ਮੋੜ ਦਿੱਤਾ ਤੇ ਨਿੰਦਿਆ ਕਰੂ, ਦੇ ਦਿੱਤਾ ਤੇ ਪ੍ਰਚਾਰ ਕਰੂ, ਇਸ ਕਰਕੇ ਉਹ ਛੁਪ ਕੇ ਰਹਿੰਦੇ ਨੇ। ਗੋਬਿੰਦ ਰਾਏ ਸੋਚਦੇ ਵੀ ਜੇ ਅੱਜ ਬਚਨ ਦੇ ਦਿੱਤਾ ਤੇ ਇਹਨਾਂ ਨੇ ਰੌਲਾ ਪਾ ਦੇਣਾ, ਰੌਲਾ ਵੀ ਐਸਾ, ਇੱਥੇ ਕਤਾਰਾਂ ਲੱਗ ਜਾਣੀਆਂ ਨੇ। ਦਵੈ ਕਰ ਜੋਰ ਕਰੀ ਬਿਨਤੀ, ਸ਼ਰਨਾਗਤ ਆਪ ਕੀ ਇਹ ਸਭ ਆਏ। ਉਸ ਵੇਲੇ ਮਾਤਾ ਗੁਜਰ ਕੌਰ ਜੀ ਹੱਥ ਜੋੜ ਕਹਿਣ ਲੱਗੇ, ਬੇਟਾ ਜੀ ਇਹ ਤੁਹਾਡੀ ਸ਼ਰਨ ਵਿੱਚ ਆਏ ਨੇ ਸਾਰੇ, ਇਹਨਾਂ ਦਾ ਕੋਈ ਹੋਰ ਸਹਾਰਾ ਨਹੀਂ। ਕਹਿੰਦੇ ਠੀਕ ਹੈ ਮਾਤਾ। ਹੁਣ ਪੁੱਛਦੇ ਨੇ ਗੋਬਿੰਦ ਰਾਏ, ਕਹਿੰਦੇ ਪੁੱਤ ਕਿਹਨੂੰ ਚਾਹੀਦਾ? ਜਿਹਨੂੰ ਚਾਹੀਦਾ ਉਹ ਖੜੇ ਹੋ ਕੇ ਦੱਸਣਾ। ਆਗੈ ਬਿਠਾਏ ਬਦੂ ਕੋ ਕਹਿਓ, ਉਪਜੈ ਇਸਕੇ ਸੁਧ ਦੇਹੋ ਅਲਾਈ। ਤੇ ਕਹਿੰਦੇ ਉਹਨਾਂ ਨੇ ਆਪਣੀ ਨੂੰਹ ਨੂੰ ਅੱਗੇ ਕੀਤਾ, ਬਦੂ ਨਾਮ ਹੁੰਦਾ ਨੂੰਹ ਦਾ, ਅੱਗੇ ਕਰ ਦਿੱਤਾ ਤੇ ਕੰਨ ਚ ਫੂਕ ਮਾਰਤੀ, ਚਰਨ ਫੜ ਲੈ, ਚਰਨ ਨਾ ਛੱਡੀ ਪੁੱਤ, ਜਦੋਂ ਤੱਕ ਮੰਨਦੇ ਨੀ ਉਦੋਂ ਤੱਕ ਬਸ ਚਰਨ ਘੁੱਟੀ ਚੱਲ। ਆਖੋ ਸਤਨਾਮ, ਤਾਂ ਬੀਬੀਆਂ ਦੇ ਵਾਰ ਬੋਲੇ ਵੀ ਬਹੁਤ ਖਤਰਨਾਕ ਹੁੰਦੇ ਆ। ਇਹ ਮੌਕੇ ਦੀ ਦੱਸਦੀਆਂ ਹੁੰਦੀਆਂ ਵੀ ਚਰਨ ਨਾ ਛੱਡੀ ਜਦੋਂ ਤੱਕ ਬਾਬਾ ਨੀ ਮੰਨਦਾ। ਹੁਣ ਕਹਿੰਦੇ ਉਹ ਔਰਤ ਅੱਗੇ ਹੋਈ ਹੈ, ਉਹਨੇ ਸਤਿਗੁਰਾਂ ਦੇ ਚਰਨ ਫੜ ਲਏ, ਛੋਟੇ ਛੋਟੇ ਚਰਨ ਨੇ, ਮਰਦ ਕਿਰਪਾ ਕਰ ਦਿਓ ਮੇਰੀ ਗੋਦ ਸੁਣੀ ਹੈ। ਵੈਦ ਹਕੀਮ ਕਹਿੰਦੇ ਤੇਰੇ ਘਰ ਪੁੱਤ ਨਹੀਂ ਹੋ ਸਕਦਾ, ਮੈਂ ਤੇ ਆਸ ਲੈ ਕੇ ਆਈਆਂ। ਭਾਗ ਮਹਾ ਅਰ ਸੁੰਦਰ ਰੂਪ, ਸੁਜਾਨ ਵੱਡੋ ਜਗ ਲੈ ਵਡਿਆਈ। ਦਸ਼ਮੇਸ਼ ਜੀ 6-7 ਸਾਲ ਦੀ ਉਮਰ ਵਿੱਚ ਨੇ, ਸਤਿਗੁਰਾਂ ਨੇ ਨੇਤਰ ਝੁਕਾਏ, ਉਸ ਔਰਤ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਤੇ ਵੇਖਿਆ ਇਹਦੇ ਹਿਰਦੇ ਵਿੱਚ ਕੀ ਚੱਲਦਾ ਹੈ। 1-2 ਮਿੰਟ ਸਤਿਗੁਰ ਤੱਕਦੇ ਰਹੇ, ਬੜੇ ਚੁੱਪ ਚਾਪ ਹਨ। ਯੋ ਤ੍ਰਿ ਭਾਖਤ ਖਿਆਲ ਕਰੈ ਨਹਿ,
बालक संग ही बाग बखाने। सतगुर जी थोड़ी देर चुप रहे, फिर बच्चियां वालियां खेडा करन लग गए, हसन लग गए, बखाउन जा। क्यों? ਇਹ ਬੀਬੀ ਨੂੰ ਯਕੀਨ ਹੋ ਜੇ ਵੀ ਇਹ ਤੋਂ ਸਾਨੂੰ ਕੀ ਮਿਲਣਾ। ਖੋ ਸਤਨਾਮ ਇਹ ਜਵਾਕ ਜਾਂ ਤੇ ਹੈ। ਸਤਿਗੁਰ ਵੇਖਦੇ ਨੇ ਸ਼ਰਧਾ ਥਿਰਕਦੀ ਹੈ। ਇਹਨੂੰ ਕਿਹਾ ਜਾਂਦਾ ਗੁਰੂ ਜਦੋਂ ਕਸਬੱਟੀ ਲਾਏ ਕੋਈ ਬਿਰਲਾ ਰੱਬ ਦਾ ਪਿਆਰਾ ਪਾਸ ਹੁੰਦਾ ਹੈ। ਹੁਣ ਪਿੱਛੋਂ ਉਹਨਾਂ ਔਰਤਾਂ ਨੂੰ ਗੱਲ ਸਮਝਾਈ ਸੀ, ਸਤਿਗੁਰ ਜਵਾਬ ਦੇਣ, ਕੁਛ ਵੀ ਬੋਲਣ, ਤੁਸੀਂ ਸ਼ੰਕਾ ਕਰਨਾ ਨਹੀਂ। ਹੇਰਤ ਟਾਰਤ ਢੀਠ ਬਨੋ ਪੁਨ ਚੰਚਲ ਦਾ ਇਤ ਹੀ ਉਦਠਾਨੈ। ਸਤਿਗੁਰ ਜੀ ਢੀਠ ਪੁਣੇ ਕਰਨ ਲੱਗ ਗਏ। ਢੀਠ ਪੁਣੇ ਤੋਂ ਭਾਵ ਕਦੇ ਮਾਤਾ ਜੀ ਦੀ ਗੋਚ ਉੱਠ ਗਈ ਇੱਕ ਪਾਸੇ, ਕਦੇ ਕੁਛ, ਕਦੇ ਕਿੱਧਰ ਵੇਖੀ ਜਾਣਾ, ਕਦੇ ਕਹਿਣਾ ਮਾਤਾ ਜੀ ਉਹ ਚਿੜੀ ਜਾਂਦੀ ਹੈ, ਏਦਾਂ ਦੀਆਂ ਗੱਲਾਂ ਔਰਤਾਂ ਵੀ ਵੇਖਦੀਆਂ ਨੇ। ਪਰ ਉਹ ਡੋਲੀਆਂ ਨੀ, ਉਹਨਾਂ ਦਾ ਨਿਸ਼ਚਾ ਪੱਕਾ ਸੀ। ਬਾਰ ਹੀ ਬਾਰ ਸਮੂਹ ਸੋਨਾਰ ਉਚਾਰਤ ਹੈ ਬਿਨਤੀ ਹਿਤਵਾਨ। ਹੁਣ ਸਤਿਗੁਰ ਦੀ ਆਪਣਾ ਸੁਭਾਅ ਬਦਲ ਕੇ ਭਰਮਾਉਂਦੇ ਨੇ, ਪਰ ਉਹ ਬੈਠੀ ਚਰਨਾ ਚ ਇੱਕੋ ਗੱਲ ਕਹੀ ਜਾਂਦੀ, ਪਰਮੇਸ਼ਰ ਦੀ ਝੋਲੀ ਭਰਦੇ ਹੋ, ਸਤਿਗੁਰ ਦੀ ਕਿਰਪਾ ਕਰਦੇ ਹੋ। ਵਾਕ ਕਹੋ ਗੁਰ ਜੀ ਇਸ ਕੋ ਪੁਰ ਪੂਰਨ ਆਸ ਕਰੋ ਸਭ ਜਾਣੈ। ਸਤਿਗੁਰ ਹੱਸ ਕੇ ਕਹਿੰਦੇ ਮੈਂ ਕੀ ਕਿਰਪਾ ਕਰਨ ਦੱਸਦੇ ਸਹੀ। ਆਖਣ ਲੱਗੀ ਮਰਦ ਕੋਈ ਬਚਨ ਕਰ ਦਿਓ। ਆਖੋ ਸਤਨਾਮ। ਅੱਗੋਂ ਜਵਾਬ ਆਇਆ ਜੀ ਬਚਨ ਲੈਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਲਓ, ਸਾਡੇ ਕੋਲ ਕੀ, ਅਸੀਂ ਤੇ ਬਚੇ ਆ। ਪਰ ਉਸ ਔਰਤ ਦਾ ਨਿਸ਼ਚਾ ਪੱਕਾ ਸੀ। ਆਖਣ ਲੱਗੀ ਪ੍ਰੀਤਮਾ ਉਮੀਦ ਕਰਕੇ ਤੇਰੇ ਦਰ ਤੋਂ ਆਈ ਆ, ਖਾਲੀ ਮੋੜ ਦੇਗਾ ਕੋਈ ਗੱਲ ਨਹੀਂ, ਪਰ ਦਰ ਤੇਰਾ ਛੱਡ ਕੇ ਜਾਣਾ ਮਨਜ਼ੂਰ ਨਹੀਂ। ਆਖੋ ਸਤਨਾਮ। ਹੁਣ ਗੋਬਿੰਦ ਰਾਏ ਸੋਚਦੇ ਕਹਿੰਦੇ ਜੇ ਇਹਨੂੰ ਇੱਕ ਪੁੱਤ ਬਖਸ਼ਿਆ ਫਿਰ ਤੇ ਇਹਦੀ ਮੰਗ ਹੋਈ ਨਾ, ਮੈਂ ਕਿੰਨੇ ਬਖਸ਼ਾ। ਇਹ ਮਨ ਹੀ ਮਨ ਸੋਚਦੇ ਨੇ ਇੱਧਰ ਸਮਾਂ ਹੋ ਗਿਆ, ਵੇਖੋ ਜੀ ਹੁਣ ਸਤਿਗੁਰ ਕਿਵੇਂ ਕਿਰਪਾ ਕਰਦੇ, ਕਰਨਗੇ ਜਾਂ ਨਹੀਂ ਕਰਨਗੇ, ਹੋਣਾ ਤੇ ਕੀ ਹੋਣਾ ਕੀ ਨਹੀਂ ਹੋਣਾ, ਕੱਲ ਦੇ ਦੀਵਾਨਾਂ ਚ ਸਰਵਣ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ।